प्रश्नकाल। जी बाजवा साहब, सी जी एडजॉइनमेंट मोशन असी लॉ एंड ऑर्डर से मंगी सी ओदा काइंडली कृपा करके दस सकोगे? मैं डिस्कस करके तुहानू दे देना, मैं प्रयूजल करके दसना ते तुसी ये कहे को ते नहीं पुछा। मैं देख लेना, तुहाडी आ गई, मैं चेक करा। अभी देखे ही नहीं तुसी? मैं अभी देखे नहीं। दो घंटे पहले तो तुहानू बेनती करके थे। आप हुण अगे चलिए? नहीं, अगे च लॉ एंड ऑर्डर ते सारों नू मेन मसला पंजाब दा जी। काइंडली जी लॉ एंड ऑर्डर सानू दसते दो कि कोई सुनवाई होएगी, जे नहीं सुनवाई होएगी ये कोई होर फोरम वरत लिए। सानू दसो तो सही ना प्लीज़ बाजवा साहब। हाँ जी, तुहाडी जिहड़ी रिप्रेजेंटेशन आ गई है मैनू देख लैण दिओ, देख के मैं उत्ते अपना फैसला तुहानू दे देंगे। किसे तो जे पुछणा जी स्पीकर साहब पुछ के दस दिओ जे इदां दी गल ही हैगी आ। तुहाडा स्पीकर पढ़िया लिखिया है, मेरा ख्याल है भी आपां नूं चेयर दी मर्यादा नूं रखना चाहिए है। और जिहड़े खास करके तजर्बेकार मैंबर साहिबान ने उन्हां तों वध तवक्कु कीती जांदी है। थैंक यू। फिर किन्ना चिर इंतजार करिए? मैं तुहानूं दस दिंदा जी। अच्छा जी, सरदार सुखविंदर सिंह कोटली। सर सवाल नंबर 865। डॉक्टर बलजीत कौर समाजिक न्याय मंत्री जवाब देणगे। ऑनरेबल स्पीकर साहब, पंजाब एससी एफटीसी कारपोरेशन वालों चलाईया जा रही वक् वक् स्कीम अधीन जो बजट उपबंध है उस विच शेयर कैपिटल कॉन्ट्रीब्यूशन टू पी एस सी एफ सी इस दे विच 12.98 करोड़ का बजट उपबंध किया गया है। कारपोरेशन वालों चलाई जा रही कैपिटल सबसिडी अंडर बैंक टाइप लोनिंग स्कीम इस विच 5 करोड़ रुपए का बजट की मंजूरी दी गई है। कारपोरेशन वालों चलाई जा रही बैकएंड सबसिडी इंसेंटिव स्कीम इस विच 57 लाख रुपए की मंजूरी दी गई है। कैपिटल कॉन्ट्रीब्यूशन टू पी एस सी एफ सी स्कीम इस दे विच 2023-24 दौरान कोई फंड जारी नहीं किए गए क्योंकि भारत सरकार वालों ये स्कीम पी एफ एम एस पोर्टल विच ऑनबोर्ड ना होण करके स्टेट शेयर ते सेंटर शेयर की रकम जारी नहीं की गई सी ते इसनू दुरुस्त कराने लई लोड़ींदी कार्रवाई की जा रही है। साल 2023-24 दौरान 286 लाभपात्रियों नू 5.10 करोड़ रुपए का कर्जा वंडिया जा चुका है। तो साल 2021 तो हुण तक 2 कर्मचारियों वालों अपलाई किया गया सी श्योरिटी पाउण लई। इस विच श्री दविंदर सिंह जिन्हां ने सर्विस श्योरिटी लई अपलाई किया सी ते इन्हां नू इस संबंधी लोड़ींदा सर्टिफिकेट जनरल एडमिनिस्ट्रेशन डिपार्टमेंट वालों जारी किया गया सी। ते दूजे श्री बलजीत सिंह जी जिन्हां नू ਇਹ ਸਰਟੀਫਿਕੇਟ ਜਾਰੀ ਨਹੀਂ ਕੀਤਾ ਗਿਆ ਸੀ ਔਰ ਕੇਸ ਦਾਖਲ ਦਫ਼ਤਰ ਕੀਤਾ ਗਿਆ ਸੀ। ਸਰਦਾਰ ਸੁਖਵਿੰਦਰ ਸਿੰਘ ਕੋਟਲੀ। ਸਰ ਮੈਨੂੰ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਹੜੀ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਸਹੂਲਤ ਦੇਣ ਵਾਸਤੇ ਪੰਜਾਬ ਕਾਰਪੋਰੇਸ਼ਨ ਫਾਈਨੈਂਸ਼ੀਅਲ ਕਾਰਪੋਰੇਸ਼ਨ ਬਣਾਈ ਹੈ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਦੱਸਿਆ ਕਿ ਉਹਦੇ ਅੰਦਰ ਸਿਰਫ ਜਿਹੜਾ ਉਹ 5 ਕਰੋੜ ਰੁਪਈਆ ਜਿਹੜਾ 5.10 ਜਿਹੜਾ ਜਦਕਿ ਮੇਰੇ ਕੋਲ ਬਜਟ ਦੀ ਕਾਪੀ ਆ, ਮੈਂ ਲੈ ਕੇ ਆਇਆ। ਮਾਨਯੋਗ ਫਾਈਨਾਂਸ ਮਿਨਿਸਟਰ ਸਾਹਿਬ ਵੀ ਇੱਥੇ ਬੈਠੇ ਹੈ, ਉਹਨਾਂ ਨੇ ਕਿਹਾ ਕਿ ਸਾਲ 2022-23 ਦੇ ਅੰਦਰ 8,678 ਕਰੋੜ ਰੁਪਈਏ ਜਿਹੜੇ ਅਸੀਂ ਅਨੁਸੂਚਿਤ ਜਾਤੀਆਂ ਦੀ ਭਲਾਈ ਵਾਸਤੇ ਖਰਚ ਕਰਾਂਗੇ। ਔਰ ਉਹਨਾਂ ਨੇ ਕਿਹਾ ਖਾਸ ਜਿਹੜਾ ਉਹਦੇ ਕੰਪੋਨੈਂਟ ਦੇ ਤਹਿਤ ਅਨੁਸੂਚਿਤ ਜਾਤੀਆਂ ਦੇ ਲਈ ਸਾਲ 2022-23-24 ਦੇ ਦੌਰਾਨ 13,878 ਕਰੋੜ ਰੁਪਈਏ ਹੋਰ ਰੱਖਾਂਗੇ। ਸਰ ਬੜੀ ਹੈਰਾਨੀ ਦੀ ਗੱਲ ਹੈ ਕਿ 92 ਵਿਧਾਇਕ ਚੁਣ ਕੇ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਆਮ ਆਦਮੀ ਪਾਰਟੀ ਦੇ ਆਏ ਹੋਣ ਅਤੇ ਗਰੀਬਾਂ ਦੇ ਲਈ ਬਜਟ 5 ਕਰੋੜ ਸਿਰਫ ਰੱਖਿਆ ਜਾਵੇ ਉਹਨਾਂ ਨੂੰ ਕਰਜ਼ਾ ਦੇਣ ਦੇ ਲਈ। ਇਹ ਕਿਹੜੀ ਨੀਤੀ ਹੈ ਸਰਕਾਰ ਦੀ ਕਿ ਉਹਨਾਂ ਗਰੀਬਾਂ ਦੇ ਉਥਾਨ ਦੇ ਵਾਸਤੇ ਜਿਹੜਾ ਤੁਸੀਂ ਉਹਨਾਂ ਨੂੰ ਉੱਪਰ ਲੈ ਕੇ ਆਉਂਗੇ? ਮੈਨੂੰ ਮੰਤਰੀ ਸਾਹਿਬ ਜਵਾਬ ਦੇਣ ਕਿ ਕੀ ਸਰਕਾਰ ਦੇ ਕੋਲ ਸਮਾਂ ਤਾਂ ਖਤਮ ਹੋਣ ਵਾਲਾ, ਸਾਲ ਜਿਹੜਾ ਆ ਉਹ ਖਤਮ ਹੋ ਜਾਣਾ ਮਾਰਚ ਦੇ ਅੰਦਰ, ਕਿ 2-3 ਮਹੀਨੇ ਦੇ ਅੰਦਰ ਕੋਈ ਅਜਿਹਾ ਪਲਾਨ ਸਰਕਾਰ ਕਰੇਗੀ ਕਿ ਜਿਹੜੇ ਗਰੀਬਾਂ ਨੂੰ ਬਜਟ ਦੇ ਅਨੁਸਾਰ ਜਿਹੜਾ 37 ਕਰੋੜਾਂ ਰੁਪਈਆਂ ਦੇ ਵਿੱਚ ਬਜਟ ਹੈ
ਉਹ ਬਜਟ ਦੇ ਵਿੱਚ ਗਰੀਬ ਲੋਕਾਂ ਨੂੰ ਜਿਹੜਾ ਆ ਉਹ ਕੰਮ ਚਲਾਉਣ ਵਾਸਤੇ ਕੋਈ ਜਿਹੜਾ ਉਹ ਰਾਹਤ ਦਿੱਤੀ ਜਾਏਗੀ ਇਹਨੂੰ ਮੰਤਰੀ ਸਾਹਿਬ ਜ਼ਰੂਰ ਦੱਸਣ। ਜੀ ਮੰਤਰੀ ਜੀ। ਆਨਰੇਬਲ ਸਪੀਕਰ ਸਾਹਿਬ, ਜਿਸ ਤਰ੍ਹਾਂ ਕਿ ਸ਼ੇਅਰ ਕੈਪੀਟਲ ਕੰਟਰੀਬਿਊਸ਼ਨ ਟੂ PSEFC ਜਿਹਦੇ ਕਿ ਸੈਂਟਰ ਗੌਰਮੈਂਟ ਵੱਲੋਂ PFMS ਪੋਰਟਲ ਜਿਹੜਾ ਔਨਬੋਰਡ ਨਾ ਕਰਕੇ ਪੈਂਡਿੰਗ ਹੈ, ਸੋ ਉਹਦੇ ਲਈ ਸਾਡੀ ਪੂਰੀ ਕੋਸ਼ਿਸ਼ ਹੈ ਕਿ ਆਉਣ ਵਾਲੇ ਨੇੜਲੇ ਸਮੇਂ ਵਿੱਚ ਅਸੀਂ ਇਹਨੂੰ ਔਨਬੋਰਡ ਕਰਵਾ ਕੇ, ਜਿਵੇਂ ਕਿ 286 ਲਾਭਪਾਤਰੀਆਂ ਨੂੰ ਪਹਿਲਾਂ ਅਸੀਂ ਲਾਭ ਦੇ ਚੁੱਕੇ ਹਾਂ ਅਤੇ 97 ਕੇਸ ਸਾਡੇ ਇਸੇ ਕਰਕੇ ਪੈਂਡਿੰਗ ਨੇ, ਉਹ ਅਸੀਂ ਜਲਦੀ ਨਿਪਟਾਰਾ ਕਰਾਂਗੇ। ਔਰ ਉਸ ਤੋਂ ਬਾਅਦ ਜਿਹੜਾ ਅਸੀਂ ਟਾਰਗੇਟ ਰੱਖਿਆ ਸੀ 110 1100 ਲਾਭਪਾਤਰੀਆਂ ਦਾ, ਉਹਨੂੰ ਵੀ ਅਸੀਂ ਛੇਤੀ ਨਿਪਟਾਉਣ ਦੀ ਕੋਸ਼ਿਸ਼ ਕਰਾਂਗੇ। ਜੀ ਜੀ ਕੋਟਲੀ ਜੀ, ਬਜਟ ਦੇ ਅਨੁਸਾਰ ਰੱਖਿਆ ਗਿਆ, ਇਹਨੂੰ ਖਰਚ ਕਰਨ ਦੇ ਲਈ ਜਾਂ ਦੇਣ ਦੇ ਲਈ ਕੋਈ ਸਮਾਂ ਸੀਮਾ ਕੋਈ ਤੈਅ ਕੀਤੀ ਜਾਏਗੀ? ਹਾਲੇ ਤੱਕ ਸ਼ਗਨ ਸਕੀਮਾਂ ਦਾ ਸਰ ਇੱਕ ਮਿੰਟ ਜੀ ਪਲੀਜ਼, ਬੜੇ ਚਿਰ ਬਾਅਦ ਬੋਲਣ ਦਾ ਮੌਕਾ ਮਿਲਿਆ। 51,000 ਰੁਪਈਆ ਸਰਕਾਰ ਨੇ ਕਿਹਾ ਕਿ 31,000 ਤੋਂ 51,000 ਰੁਪਈਆ ਸ਼ਗਨ ਸਕੀਮਾਂ ਦਾ ਦਿਆਂਗੇ। ਮੇਰਾ ਜਲੰਧਰ ਜ਼ਿਲ੍ਹਾ ਆਇਆ, ਸਾਲ ਦਾ ਇੱਕ ਵੀ ਪੈਸਾ ਲੋਕਾਂ ਨੂੰ ਨਹੀਂ ਮਿਲਿਆ। 1500 ਤੋਂ ਪੈਨਸ਼ਨ ਵਧਾ ਕੇ ਤੁਸੀਂ ਕਿਹਾ 2500 ਕਰਨੀ ਆ, ਇੱਕ ਨੂੰ ਵੀ ਪੈਨਸ਼ਨ ਨਹੀਂ ਦਿੱਤੀ। 1000 ਰੁਪਈਆ ਗਰੀਬ ਲੋਕਾਂ ਨੂੰ ਤੁਸੀਂ ਕਿਹਾ ਅਸੀਂ ਦੇ। ਸਰ ਸਰ ਮੈਨੂੰ ਬੋਲਣ ਦਿਓ ਪਲੀਜ਼, ਤੁਸੀਂ ਸਪਲੀਮੈਂਟਰੀ ਪੁੱਛ ਲਓ। ਸਪਲੀਮੈਂਟਰੀ ਬੋਲ ਰਿਹਾ ਸਰ, ਇਹ 0 ਆਵਰ ਸਰ ਬਜਟ ਦੇ ਅੰਦਰ ਹੈ। ਤੁਸੀਂ ਇਹ ਪੈਸਾ ਗਰੀਬ ਜਿਹੜਾ ਪੈਨਸ਼ਨ ਦਾ ਪੈਸਾ ਮੰਤਰੀ ਜੀ ਜਵਾਬ ਦਿਓ ਜੀ, ਜਵਾਬ ਦਿਓ ਜੀ, ਜਵਾਬ ਦਿਓ ਜੀ। ਆਨਰੇਬਲ ਸਪੀਕਰ ਸਾਹਿਬ ਜੀ, ਮੈਂ ਮੈਂਬਰ ਸਾਹਿਬਾਨ ਸਾਹਿਬ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ SC ਕਾਰਪੋਰੇਸ਼ਨ ਦੀ ਲੋਨ ਦਾ ਸਵਾਲ ਕੀਤਾ ਗਿਆ ਸੀਗਾ, ਔਰ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਸਰਕਾਰ ਵੱਲੋਂ ਵੱਖ ਵੱਖ ਜਗ੍ਹਾ 'ਤੇ ਕੈਂਪ ਵੀ ਲਗਾਏ ਗਏ, ਔਰ ਇਹਦੇ ਵਿੱਚ ਸਾਡੇ ਇਕੱਲੇ SC ਭਰਾ ਨਹੀਂ, ਹੈਂਡੀਕੈਪ ਡਿਪਾਰਟਮੈਂਟ ਵੀ ਆਉਂਦਾ ਜਿਹਨੂੰ ਅਸੀਂ ਲੋਨ ਦਿੰਦੇ ਹਾਂ, ਅਸੀਂ ਉਹਦੇ ਲਈ ਵੀ ਲੋਨ ਲਗਾਏ ਗਏ। ਔਰ ਮੈਨੂੰ ਲੱਗਦਾ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਕਿ ਲੋਨ ਜਿਹੜਾ ਇਹ ਕੈਂਪ ਲਗਾ ਕੇ ਦਿੱਤੇ ਜਾਣ। ਸੋ ਅਸੀਂ ਇਹ ਨਵੇਕਲੀ ਪਹਿਲ ਵੀ ਕੀਤੀ ਸੀ, ਸਮਾਂ ਜ਼ਰੂਰ ਲੱਗ ਰਿਹਾ ਪਰ ਇਸ ਨੂੰ ਅਸੀਂ ਲਾਈਨ 'ਤੇ ਲੈ ਕੇ ਆਉਣ ਲਈ ਪੂਰੀ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ। ਥੈਂਕ ਯੂ ਜੀ, ਥੈਂਕ ਯੂ, ਥੈਂਕ ਯੂ ਜੀ, ਥੈਂਕ ਯੂ। ਆਪਾਂ ਹੁਣ ਇਹ ਵੱਖਰਾ ਸਵਾਲ ਤੁਸੀਂ ਦੇ ਦਿਓ, ਜਵਾਬ ਦੇ ਦੇਣਗੇ। ਪਲੀਜ਼ ਬੈਠੋ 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 ਬੈਠੋ। ਹਾਂਜੀ, ਤੁਹਾਡੇ 2 ਸਪਲੀਮੈਂਟਰੀਆਂ ਹੋ ਗਈਆਂ ਸਰ। ਵਜ਼ੀਰ ਸਾਹਿਬ ਨੇ ਆਪਣਾ ਜਵਾਬ ਦੇ ਦਿੱਤਾ, ਜੇ ਹੋਰ ਕੋਈ ਡਿਟੇਲ ਚਾਹੀਦੀ ਹੈ ਤੁਸੀਂ ਲਿਖਤੀ ਤੌਰ 'ਤੇ ਉਹਨਾਂ ਨੂੰ ਦੇ ਦਿਓ, ਦੇ ਦੇਣਗੇ। ਠੀਕ ਹੈ ਠੀਕ ਹੈ, ਥੈਂਕ ਯੂ। ਸਰਦਾਰ ਕੁਲਜੀਤ ਸਿੰਘ ਰੰਧਾਵਾ 806। ਡਾਕਟਰ ਬਲਬੀਰ ਸਿੰਘ ਸਿਹਤ ਤੇ ਪਰਿਵਾਰ ਭਲਾਈ ਮੰਤਰੀ। ਮਾਨਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਥਰੂ ਮਾਨਯੋਗ ਮੈਂਬਰ ਨੂੰ ਦੱਸਣਾ ਚਾਹੁੰਦਾ ਕਿ ਜ਼ੀਰਕਪੁਰ ਦੇ ਵਿੱਚ ਆਲਰੇਡੀ ਕਮਿਊਨਿਟੀ ਹੈਲਥ ਸੈਂਟਰ ਕੰਮ ਕਰ ਰਿਹਾ ਜੀ, ਜਿਹਦੇ ਵਿੱਚ ਸਾਰੇ ਸਪੈਸ਼ਲਿਸਟ ਮੈਡੀਕਲ, ਸਰਜੀਕਲ, ਪੀਡੀਆਟ੍ਰਿਕਸ, ਈਵਨ ਬੇਹੋਸ਼ੀ ਦੇ ਡਾਕਟਰ ਔਰ ਗਾਇਨੀ ਦੇ ਡਾਕਟਰ ਸਾਰੇ ਉੱਥੇ ਹੈਗੇ ਆ ਜੀ, ਔਰ 3 ਐਮਰਜੈਂਸੀ ਵੀ ਹੈਗੇ ਆ ਔਰ ਐਮਰਜੈਂਸੀ ਸਰਵਿਸ ਵੀ ਦੇ ਰਹੇ ਹਾਂ। ਬਟ ਅਜੇ ਫਿਲਹਾਲ ਉਹਨੂੰ ਜਿਹੜਾ ਹੈਗਾ ਉੱਥੇ ਸਬ ਡਿਵੀਜ਼ਨਲ ਹੋਸਪਿਟਲ ਆਲਰੇਡੀ ਡੇਰਾਬੱਸੀ ਦੇ ਵਿੱਚ ਕੰਮ ਕਰ ਰਿਹਾ 50 ਬੈੱਡਡ, ਅਤੇ ਉਹਨੂੰ ਅਪਗ੍ਰੇਡ ਕਰਕੇ ਸਬ ਡਿਵੀਜ਼ਨਲ ਹੋਸਪਿਟਲ ਬਣਾਉਣ ਦੀ ਕੋਈ ਪ੍ਰਪੋਜ਼ਲ ਨਹੀਂ ਹੈ, ਬਟ ਸਰਕਾਰ ਦੇ ਵਿਚਾਰ ਅਧੀਨ ਹੈ ਕਿ ਇਹਦੇ ਜਿਹੜੇ ਬੈੱਡਸ ਆ ਉਹਨਾਂ ਨੂੰ 30 ਤੋਂ ਵਧਾ ਕੇ 50 ਇਹਨੂੰ ਜਿਹੜਾ ਹੈਗਾ ਇਹ ਨੋਨ ਫਸਟ ਰੈਫਰਲ ਯੂਨਿਟ ਜਿਹਨੂੰ ਅਸੀਂ FRU ਕਹਿੰਦੇ ਹਾਂ CSC ਨੂੰ ਅਪਗ੍ਰੇਡ ਕਰਕੇ ਫਸਟ ਰੈਫਰਲ ਯੂਨਿਟ CSC ਬਣਾ ਦਿੱਤਾ ਜਾਵੇ, ਇਹਦੇ 'ਚ ਬੈੱਡਸ ਇਨਕਰੀਜ਼ ਕਰਨ ਦੀ ਪ੍ਰਪੋਜ਼ਲ ਹੈ। ਥੈਂਕ ਯੂ ਰੰਧਾਵਾ ਸਾਹਿਬ। ਸਤਿਕਾਰਯੋਗ ਸਪੀਕਰ ਸਾਹਿਬ, ਮੈਂ ਮਾਣਯੋਗ ਮੰਤਰੀ ਜੀ ਨੂੰ ਇਹਨਾਂ ਦੇ ਧਿਆਨ 'ਚ ਵੀ ਲਵਾਉਣਾ ਚਾਹਾਂਗਾ ਕਿ ਜ਼ੀਰਕਪੁਰ ਪੰਜਾਬ ਦਾ ਉਹ ਹਲਕਾ ਸ਼ਹਿਰ ਹੈ ਕਿ ਅੱਜ ਡੇਰਾਬੱਸੀ ਹਲਕੇ ਦਾ ਸਭ ਤੋਂ ਵੱਡਾ ਜਿਹੜਾ ਸ਼ਹਿਰ ਹੈ ਜ਼ੀਰਕਪੁਰ ਹੈ, ਜਿਹਦੀ ਆਬਾਦੀ 4.5 ਲੱਖ ਦੇ ਕਰੀਬ ਹੋ ਚੁੱਕੀ ਹੈ
और 1.25 लाख के करीब जीरकपुर कल की वोट है। साडा उस होस्पिटल ना गुजारा नहीं हुंदा। उहदा कारण की है कि अज कॉन्स्टिट्यूएंसियां की वोट भी 1.5 लाख हुंदी है, जबकि जीरकपुर की 1.25 लाख वोट हो चुकी है। मैं सरकार दे ध्यान च लिआउणा चाहुंदा, मंत्री साहब दे आप दे जरिए, कि जीरकपुर जिहड़ा मैनूं लगदा आउण वाले समय शायद वह अलग कॉन्स्टिट्यूएंसी बन जाए। अज उत्थे इन्ने माड़े हालात ने, जे सरकार आ मोहल्ला क्लीनिक वर्गी जिहड़ी दात दित्ती है पंजाब नूं ना उधर जीरकपुर दिता हुंदा तां बहुत माड़े हालात चों जीरकपुर ने निकलना सी। मेरी बेनती है, अपील है कि आने वाले समय च इहनूं जरूर विचारिया जाए और वड्डा होस्पिटल दिता जाए। अपील नहीं करनी, तुसीं सवाल पुछणा जी। जी सर, जीरकपुर अजे सब डिविजन नहीं है। जिस तरह मैं पहले भी कहा कि ऑलरेडी सब डिविजनल हॉस्पिटल डेरा बस्सी काम कर रहा और इन्हां दे जिले दे विच जिहड़ा हैगा एक मैडिकल कॉलेज भी काम कर रहा और पॉपुलेशन नॉर्थ दे हिसाब नाल उत्थे कम्युनिटी हेल्थ सेंटर ही अलाउड है और लेकिन असी उहदे विच इन्हां दी डिमांड नूं मुख मानयोग जो मैंबर साहिबान है इन्हां दी बेनती नूं रंधावा साहब दी बेनती नूं मुख रख के सरकार ने फैसला किया कि उहदी कपैसिटी वधाई जाए, उहदे विच बैड्स असी वधावांगे। थैंक यू रंधावा साहब। मेरा स्पीकर साहब तुहाडे जरिए मंत्री साहब नूं बेनती है कि जीरकपुर जिहड़ा अज बहुत ज़्यादा वड्डी कपैसिटी लोगों की हो चुकी है, जदों उत्थे जाईदा लोगों दी जिहड़ियां मुश्किलां ने फेस करनियां पैंदियां ने। मैं मंत्री साहब नूं सरकार नूं अपील करांगा कि जल्दी कोई बहुत वड्डा होस्पिटल जीरकपुर नूं दिता जाए। अपील नहीं करनी इत्थे, तुसीं सवाल पुछणा जी। राणा इंदर प्रताप सिंह सर, क्वेश्चन नंबर 867। श्री ब्रह्म शंकर जिम्पा जी माल मंत्री जवाब देंगे। मानयोग स्पीकर साहब, मैं तुहाडे राही मानयोग MLA साहब नूं दसना चाहना कि भारत सरकार दीआं हदायतां दे मुताबिक जिहदी कापी नाल नत्थी है नुकसान दा मुआवजा अनुमान ते अदायगी संबंधी उपबंध किया गया है, जिस अनुसार फसलों के घरेलू समान के हुए नुकसान संबंधी राहत राशि जारी की जाती है। वह जारी की उक्त भारत सरकार दी हदायतों मिति 11/7/2023 अनुसार केवल 5 एकड़ तक वाले किसानों ही मुआवजा देने का उपबंध है। पंजाब सरकार वालों पत्र मिति 24/7/2023 राही किए गए स्पैशल गोदावरी के हुक्मों के सन्मुख की गई असैसमेंट अते भारत सरकार दी हदायतां मिति 11/7/2023 अनुसार काश्तकारां नूं बनदा मुआवजा दिता गया दिता जांदा जी। राणा जी, सर सब तो पहला तो मैं थोड़े राही मंत्री साहब नूं पुछना चाहुंदा कि जिद्दण पंजाब च हड़ आए सी उदन ते आपा कहिंदे सी पंजाब को पैसे की कमी नहीं, सानू सेंटर तो पैसे लैण की लोड़ नहीं, ते असी यह वादा कीता सी सरकार ने लोगों ना, चाहे किसी की फसल खराब हुई होवे पूरी, चाहे किसी जिमीदार ने रीसोइंग की होवे उहदी भी कंपनसेशन देंगे। ये तो अलावा कुछ होर चीज़ा भी सरकार ने एगरी कीतियां सी भी उन्हां दी भी कंपनसेशन देंगे। मैं वह कहना नहीं चाहुंदा, एट द एंड ऑफ द डे 6800 रुपया असी सरकार जिमीदारां नूं दे रहे हां ते पंजाब सरकार CACP नूं लिख के दिंदी आ कि झोने की कॉस्ट की आउंदी आ, जिहदे नाल साडी MSP डिसाइड हुंदी आ कि वह 6800 रुपया जिहदे तों वध है। ते आपां पिछले 3-4 महीनिआं च भारत सरकार नाल क्यों नहीं गल कीती कि साडे पंजाब दे जिमीदार की कॉस्ट की है, जिहड़ी कॉस्ट है वह सानूं पंजाब सरकार नूं सेंटर तों लैणी चाहीदी आ, उहदे बारे मंत्री जी दसण की होया। ते जिहड़े 5 एकड़ तों उत्ते दे फार्मर ने उहनां बारे मंत्री जी ने दस्या कि गवर्नमेंट ऑफ इंडिया की फलानी तरीक की नोटिफिकेशन है कि पंजाब दे विच 5 एकड़ तों उत्ते जिहड़े 10-15 एकड़ के जिमीदार है कि वह तकड़े जिमीदार ने, कि वह आपदी घर का गुजारा कर सकते आ जे उन्हां को 1 साल फसल ना आवे। तो जिहड़ी मेरा तीजा इहदे च पॉइंट सी उहदा जवाब मंत्री जी ने विच ही देता। मैं सवाल पुछिया सीगा कि जिहड़े जिमीदार सरकारी जमीना ते काश्त करदे ने 50-50 साल तो उहनां दे नाल गरदौरियां रजिस्ट्रियां उहनां दे नां होईयां सीगियां पर वह कैंसल हो गईयां,
ਤੇ ਇਹਨਾਂ ਨੇ ਮੈਨੂੰ ਜਵਾਬ ਦਿੱਤਾ ਜਿਹੜੇ ਕਾਸ਼ਤਕਾਰ ਨੇ ਉਹਨਾਂ ਨੂੰ ਅਸੀਂ ਪੈਸੇ ਦੇਵਾਂਗੇ। ਤੇ ਅੱਜ ਜਿਹੜਾ ਬੰਦਾ ਜ਼ਮੀਨ ਤੇ ਖੇਤੀ ਕਰ ਰਿਹਾ, ਗਰਦੌਰੀ ਉਹਦੇ ਨਾਂ ਹੈ, ਤੇ ਉਹ ਕਾਸ਼ਤਕਾਰ ਮੰਨਿਆ ਜਾਂਦਾ। ਪੰਜਾਬ ਸਰਕਾਰ ਦੀ ਜਿਹੜੀ ਨੋਟੀਫਿਕੇਸ਼ਨ ਆਈ ਆ ਉਹਦੇ 'ਚ ਕੋਈ ਕਲੈਰਿਟੀ ਨਹੀਂ ਕਿ ਉਹਨਾਂ ਲੋਕਾਂ ਨੂੰ ਜ਼ਿਮੀਦਾਰਾਂ ਨੂੰ ਕੰਪਨਸੇਸ਼ਨ ਦਿੱਤੀ ਜਾਵੇਗੀ ਹੜ੍ਹਾਂ ਦੀ ਜਾਂ ਨਹੀਂ। ਮੈਂ ਬੇਨਤੀ ਕਰੂੰਗਾ ਮੰਤਰੀ ਜੀ ਉਹਦੇ ਉੱਤੇ ਕਲੈਰਿਟੀ ਦੇ। ਮੰਤਰੀ ਜੀ, ਬਹੁਤ ਹੀ ਮਾਣਯੋਗ ਸਪੀਕਰ ਸਾਹਿਬ, ਮੈਂ ਐਮ ਐਲ ਏ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ 'ਚ ਪਹਿਲੀ ਸਰਕਾਰ ਹੈ ਜਿਹਨੇ 6800 ਰੁਪਈਆ ਪ੍ਰਤੀ ਏਕੜ ਜਿਹੜਾ ਹੈ ਮੁਆਵਜ਼ਾ ਦਿੱਤਾ ਪਨੀਰੀ ਦੇ ਉੱਤੇ। ਕਦੀ ਕਿਸੇ ਸਰਕਾਰ ਨੇ ਪਨੀਰੀ 'ਤੇ ਇੰਨਾ ਮੁਆਵਜ਼ਾ ਜਿਹੜਾ ਹੈ ਨਹੀਂ ਜਾਰੀ ਕੀਤਾ, ਔਰ ਜਿਹੜੀ ਸਪੈਸ਼ਲ ਗੋਦਾਵਰੀ ਆ ਉਹ ਅਲੱਗ ਕਰਵਾਈ ਹੈ। ਲੇਕਿਨ ਕਿਉਂਕਿ ਜਿਹੜੇ ਉਪਬੰਧ ਹੈਗੇ ਆ ਉਹਨਾਂ ਦੇ ਮੁਤਾਬਿਕ ਹੀ ਜਿਹੜਾ ਮੁਆਵਜ਼ਾ ਜਾਰੀ ਕੀਤਾ ਜਾਂਦਾ। ਲੇਕਿਨ 6800 ਰੁਪਏ ਦਾ ਜਿਹੜਾ ਮੁਆਵਜ਼ਾ ਹੈ ਪਨੀਰੀ ਲਈ ਅੱਜ ਤੱਕ ਨਹੀਂ ਸੀਗਾ, ਲੇਕਿਨ ਫਿਰ ਵੀ ਦਿੱਤਾ ਗਿਆ। ਇਹ ਜ਼ਿਮੀਦਾਰਾਂ ਲਈ ਇੱਕ ਵੱਡਾ ਸੀਗਾ ਉਪਰਾਲਾ ਸੀਗਾ ਜਿਹੜਾ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੀਤਾ। ਸੋ ਜ਼ਿਮੀਦਾਰ ਵੀ ਇਸ ਤੋਂ ਬਹੁਤ ਖੁਸ਼ ਸੀਗੇ ਇਸ ਗੱਲ ਤੋਂ ਵੀ 6800 ਰੁਪਈਆ, ਕਿਉਂਕਿ ਪਨੀਰੀ ਜਿਹੜੀ ਸੀਗੀ ਅੱਧਾ ਲਗਾਈ ਗਈ ਸੀ। ਥੈਂਕ ਯੂ ਮੰਤਰੀ। ਮੰਤਰੀ ਜੀ, ਤੁਹਾਨੂੰ ਆਣੀਆਂ ਚਾਹੀਦੀਆਂ, ਮੇਰੀ ਗੱਲ ਸਮਝੋ। ਪਨੀਰੀ ਕਹਿੰਦੇ, ਫਿਰ ਜਦੋਂ ਅਸੀਂ ਜਦੋਂ ਬੀਜਦੇ ਹਾਂ ਉਹਨੂੰ ਪਨੀਰੀ ਕਹਿੰਦੇ। ਜੇ ਪਨੀਰੀ ਲਾਵਾਂਗੇ ਤੇ ਤਾਂ ਹੀ ਜੀਰੀ ਹੋਣੀ ਹੈ। ਆਪਣਾ ਰਾਣਾ ਜੀ, ਤੁਹਾਡਾ ਕੋਈ ਸਪਲੀਮੈਂਟਰੀ ਹੈ? ਸੈਕਿੰਡ ਸਪਲੀਮੈਂਟ ਸਰ। ਸਰ, ਮੈਂ ਮੰਤਰੀ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਪੁਰਾਣੀਆਂ ਸਰਕਾਰਾਂ ਨੇ, ਮੈਂ ਫਾਇਦਾ ਜਾਂ ਕਿਸੇ ਦਾ ਪੱਖਪਾਤ ਨਹੀਂ ਕਰਦਾ, ਸਲਿਊਸ਼ਨ ਕੱਢ ਰਿਹਾ ਇਹਦਾ। ਪੁਰਾਣੀਆਂ ਸਰਕਾਰਾਂ ਨੇ 5 ਏਕੜ ਤੋਂ ਉੱਤੇ ਦੇ ਜ਼ਿਮੀਦਾਰਾਂ ਨੂੰ ਕੰਪਨਸੇਸ਼ਨ ਦਿੱਤੀ। ਪੰਜਾਬ ਸਰਕਾਰ ਦਾ ਇੱਕ ਪੁਰਾਣਾ ਆਰਡਰ ਹੈਗਾ ਜਿਹੜਾ ਕੱਢ ਕੇ ਦੇਖ ਲਿੱਤਾ ਜਾਵੇ, ਜਿਹ 'ਚ ਲਿਖਿਆ ਹੋਵੇ ਜਿਹੜਾ ਬੰਦਾ ਕਾਸ਼ਤ ਕਰ ਰਿਹਾ ਉਹਨੂੰ ਕੰਪਨਸੇਸ਼ਨ ਦਿੱਤੀ ਜਾਵੇ, ਜਿਹੜੇ ਬੰਦੇ ਦੇ ਨਾਂ ਜ਼ਮੀਨ ਨਹੀਂ ਹੈਗੀ ਉਹ ਕਾਸ਼ਤ ਕਰਦੇ ਆ ਗਰਦੌਰੀ 'ਤੇ ਦਿੱਤੀ ਜਾਵੇ, ਨਹੀਂ ਤਾਂ ਉਹਨੇ ਜਿਹਦੇ ਤੋਂ ਜ਼ਮੀਨ ਠੇਕੇ 'ਤੇ ਲਿੱਤੀ ਆ ਉਹਦੇ ਪੇਪਰ ਪ੍ਰੋਪਰ ਬਣਾ ਕੇ ਅਤੇ ਜ਼ਿਮੀਦਾਰਾਂ ਨੂੰ ਕੰਪਨਸੇਸ਼ਨ ਦਿੱਤੀ ਜਾਵੇ। ਤੁਹਾਡੇ ਰਾਹੀਂ ਮੈਂ ਮੰਤਰੀ ਜੀ ਤੋਂ ਇਹ ਆਸ਼ਵਾਸਨ ਚਾਹੁੰਦਾ ਕਿ ਜਿਹੜੇ ਜ਼ਿਮੀਦਾਰ ਕਾਸ਼ਤ ਕਰ ਰਹੇ ਆ ਕਿ ਪੰਜਾਬ ਸਰਕਾਰ ਉਹਨਾਂ ਨੂੰ ਪ੍ਰੋਪਰ ਮੁਆਵਜ਼ਾ ਦੇਵੇਗੀ। ਜਿਨ੍ਹਾਂ ਦੀ ਮਲਕੀਅਤ ਹੈ ਨਹੀਂ ਸਿਰਫ ਕਾਸ਼ਤਕਾਰ ਨੇ, ਕਿ ਉਹਨਾਂ ਲਈ ਕੋਈ ਮੁਆਵਜ਼ਾ ਦੇਣ ਦਾ ਉਪਬੰਧ ਹੈ? ਮੰਤਰੀ ਜੀ, ਬਿਲਕੁਲ। ਸਪੀਕਰ ਸਾਹਿਬ, ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਮਾਣਯੋਗ ਮੁੱਖ ਮੰਤਰੀ ਜੀ ਨੇ ਪਹਿਲਾਂ ਹੀ ਇਹ ਸਾਰੇ ਨਿਰਦੇਸ਼ ਦਿੱਤੇ ਹੈ ਡਿਪਟੀ ਕਮਿਸ਼ਨਰ ਰਾਹੀਂ, ਜਿਹੜਾ ਕਾਸ਼ਤਕਾਰ ਹੈ ਉਹਨੂੰ ਵੀ ਉਹ ਮੁਆਵਜ਼ਾ ਦਿੱਤਾ ਜਾਂਦਾ ਹੈ। ਜਿਹੜਾ ਅਗਰ ਕਿਸੇ ਦਾ ਨਹੀਂ ਹੈ ਤਾਂ ਮੈਂ ਆਸ਼ਵਾਸਨ ਦਿੰਦਾ ਕਿਤੋਂ ਵੀ ਅਗਰ ਸਾਡੇ ਮੇਰੇ ਧਿਆਨ 'ਚ ਲਿਆਉਂਦੇ ਆ ਤਾਂ ਉਦੋਂ ਜ਼ਰੂਰ ਦਿੱਤਾ ਜਾਵੇਗਾ। ਰਾਣਾ ਜੀ, ਤੁਹਾਡੀਆਂ 2 ਹੋ ਗਈਆਂ ਔਰ ਰਾਣਾ ਜੀ ਗੱਲ ਕਰ ਰਿਹਾ, ਧੰਨਵਾਦ ਤੁਹਾਡਾ। ਜਿਹੜਾ ਬੰਦਾ ਕਾਸ਼ਤਕਾਰ ਹੋਵੇ ਲਿਸਟ ਮੈਂ ਲੈ ਕੇ ਆਊਂਗਾ ਤੁਹਾਡੇ ਕੋਲ ਤੇ ਕੰਪਨਸੇਸ਼ਨ ਤੁਸੀਂ ਪ੍ਰੋਵਾਈਡ ਕਰਨੀ ਆ। ਰਾਜਾ ਜੀ, ਹੋ ਗਿਆ ਜੀ, ਹੋ ਗਿਆ ਸਾਹਿਬ। ਰਾਜਾ ਜੀ, ਹਾਂ, ਸਪਲੀਮੈਂਟਰੀ ਰਾਜਾ ਜੀ ਨੂੰ ਦਿੱਤੀ ਜੀ। ਸਪੀਕਰ ਸਾਹਿਬ, ਵੈਸੇ ਤਾਂ ਜਿੰਪਾ ਜੀ ਨੇ ਵਿਸਤਾਰਪੂਰਵਕ ਦੱਸਤਾ ਅਤੇ ਸਾਰੇ ਹਾਊਸ ਨੂੰ ਅਤੇ ਪ੍ਰੈਸ ਵਾਲਿਆਂ ਨੂੰ ਵੀ ਸਮਝ ਆ ਗਈ ਹੈ ਵੀ ਜੀਰੀ ਪਨੀਰੀ। ਪਰ ਜਿਹੜਾ ਇੱਕ ਗੱਲ ਕਹੀ ਮੰਤਰੀ ਸਾਹਿਬ ਨੇ ਕਿ 6800 ਰੁਪਏ ਵਾਲੀ, ਅਸੀਂ 17000 ਰੁਪਇਆ ਗੁਲਾਬੀ ਸੁੰਡੀ ਦਾ ਮੁਆਵਜ਼ਾ ਸਰਕਾਰ 'ਚ ਦਿੰਦੇ ਰਹੇ ਹਾਂ। ਪਰ ਇੱਕ ਗੱਲ ਮੈਂ ਇਹ ਪੁੱਛਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਕਿਸੇ ਮੁਰਗੀ ਦਾ ਤੇ ਬੱਕਰੀ ਦਾ ਕੋਈ ਮੁਆਵਜ਼ਾ ਹੁਣ ਤੱਕ ਦਿੱਤਾ ਕਿ ਨਹੀਂ ਦਿੱਤਾ, ਇਹ ਪੁੱਛਣਾ ਚਾਹੁੰਦਾ ਜੀ। ਕੀ ਕਿਰਪਾ ਕਰਕੇ ਜਿੰਪਾ ਸਾਹਿਬ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਮੁਰਗੀ ਦਾ ਥੈਂਕ ਯੂ ਤੇ ਬੱਕਰੀ ਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ, ਕੀ ਹੁਣ ਤੱਕ ਕਿਸੇ ਦੀ ਬੱਕਰੀ ਤੇ ਮੁਆਵਜ਼ਾ ਜਾਂ ਬੱਕਰੀ ਦਾ ਜਾਂ ਮੁਰਗੀ ਦਾ ਦਿੱਤਾ ਹੈ? ਮੰਤਰੀ ਸਾਹਿਬ ਕਿਰਪਾ ਕਰਕੇ ਦੱਸੋ। ਤੁਸੀਂ ਇਹਦੇ ਵਾਸਤੇ ਵੱਖਰਾ ਸਵਾਲ ਦੇ ਦਿਓ ਸ਼੍ਰੀਮਤੀ ਸਰਬਜੀਤ ਕੌਰ ਮਾਣੂਕੇ।
श्रीमती सरबजीत कौर माणुके। सर प्रश्न नंबर 868। श्री लाल चंद जंगलात मंत्री जवाब देंगे। बिल्कुल दिता जिथे स्पेशल गोदावरी च आया बकायदा दिता। मानयोग स्पीकर साहब, वन विभाग विच काम करदे दिहाड़ीदार कामियां नूं पंजाब सरकार परसोनल विभाग वालों जारी की गई पालसी मिति 16/5/2023 अनुसार 10 साल की सेवा पूरी करने वाले दिहाड़ीदार कामियां नूं रैगूलर करने लई कार्रवाई की जा रही है। एड़ा पंजाब सरकार परसोनल विभाग वालों जारी की गई पालसी मिति 16/5/2023 विच उम्र आते विद्यक योग्यता संबंधी दर्शाइया शर्तों अनुसार ही दिहाड़ीदार कामियां नूं रैगूलर करने लई कार्रवाई की जा रही है। इस बारे दस्या जाता है कि वन विभाग परसोनल विभाग वालों निर्धारित की पॉलिसी नूं लागू करेगा। माणुके जी। स्पीकर साहब तुहाडा धन्नवाद। स्पीकर साहब मैं एक गल मंत्री साहब तो तुहाडे मार्फत पुछना चाहनी हाँ कि पुरानिया सरकारां वेले पुराने समय दे विच अज तो 25 तो 30 साल पहला घट पढ़े लिखे लोग जमा ही नहीं पढ़े लिखे लोग इन्ना बेलदार ते छोटिया छोटिया पोस्टां ते भर्ती हो गए हुण रिटायरमेंट की कगार ते है। मैं मंत्री साहब नूं इन्ना ही कहना चाहूँगी भी आप नवीं पॉलिसी बना ली नवे लोगों लिए चलो सारिया नूं पक्के होना चाहिए अपनी जरूरत भी है इस समय लोगों की कि मंत्री साहब कोई ऐसी तजवीज़ लैके आउणगे जिहड़े उन्हां नूं भी बेनीफिट मिल सके। मंत्री जी। स्पीकर साहब ये पॉलिसी ना केवल वन विभाग पंजाब के सारे ही विभागों से लागू होंदी है सो असी सत्कारयोग मैंबर साहब दीआं भावनावां नूं सब कमेटी नूं जाणू करा देंगे। थैंक यू जी। सरदार कुलवंत सिंह। प्रश्न नंबर 669। सरदार लालजीत सिंह भुल्लर ट्रांसपोर्ट मंत्री जवाब देंगे। मानयोग स्पीकर साहब, भारत सरकार द्वारा जारी एग्रीगेटर गाइडलाइनज 2020 अनुसार पंजाब व्हीकल एग्रीगेटर ड्राफ्ट रूल्स 2023 सरकार के विचार अधीन है। इस रूल के तहत कैब टैक्सियां जिमें उबर ओला बलबला इन ड्राइव रैपिडो नूं लसेंस जारी किया जाना है। जी सरदार कुलवंत सिंह जी। स्पीकर साहब मैं थोड़े माध्यम राही मंत्री जी पूछना चाहता है भी जेडे ये रूल ने एग्रीगेटर गाइडलाइनस के जेडे रूल बनने से 2023 ये कदों तक बन जाएंगे क्योंकि हजार ही टैक्सियां ने जिहड़ियां बिना लाइसेंस के शहरों के घूम रही ने और जिहड़ियां टैक्सियां अन्नाथुरे घूम रही ने जिहड़ियां टैक्सियां ने लाइसेंस लए हुए ने उन्हां नूं वो बहुत ज़्यादा नुकसान भी पहुँचा रही ने और पंजाब सरकार का एक बड़ा वड्डा वित्तीय नुकसान भी हो रहा है। की मंत्री जी मैनूं ये दसणगे भी ये रूल कदों तक बन के तैयार हो जाएंगे कदों तक लागू कर दोगे। सरदार लालजीत सिंह भुल्लर। ये लाइसेंस जेडे आ जल्दी असी पंजाब सरकार वालों अपने ट्रांसपोर्ट विभाग वालों जारी कर देने बाकी जिहड़ियां उबर ओला कंपनी दीआं गड्डियां तकरीबन चंडीगढ़ रजिस्टर्ड ने ते जिहड़ियां साडियां पंजाब दीआं टैक्सियां चलदियां पीली प्लेट ते उहदे तों सानूं जिहड़ी इनकम आ उह पंजाब सरकार नूं जिहड़ी कमर्शियल गड्डी दी आ उह ऑलरेडी आ रही आ जिहड़ी कोई गड्डी इन्हां कंपनियां दे विच वाइट प्लेट 'च चलदी आ ते जो पता लगता उदों फड़ के चलान कीता जांदा। सरदार कुलवंत सिंह। मैं मंत्री जी दे ध्यान च लियाउणा चाहुंदा जी बई जिहड़े इह कह रहे ने भी चलान कर कीता जांदा मैनूं नहीं लगता भी कोई इदां दी गल हुंदी है क्योंकि मैं बहुत बारी ध्यान च लियांदा मोहाले मेरे एरिए दे विच इंटरनेशनल एयरपोर्ट पैंदा और उत्थे हजारां दी तादाद दे विच ने जिहड़ियां टैक्सियां आउंदियां ने जिहड़ियां अथोराइज भी हुंदियां ते अनअथोराइज भी हुंदियां ने। मैं बड़ी बारी ट्रांसपोर्ट कमिश्नर नूं भी लैटर लिखिया SSP नूं भी लैटर लिखिया और मैं ट्रांसपोर्ट डिपार्टमेंट नूं भी लैटर लिखिया इन्हां गल्लां दा भी उत्थे जिहड़ियां टैक्सियां खड़दियां ने जिहड़ियां अनअथोराइज टैक्सियां ने ते अथोराइज टैक्सियां दा हमेशा ही झगड़ा हुंदा रहिंदा और उत्थे हर वेले लड़ाई हुंदी रहिंदी आ और किसे ने होणा उत्थे इक बड़ा वड्डी लड़ाई होणी आ जिहदे नाल कोई जानी ते माली नुकसान वड्डा हो सकदा उत्थे कोई किसे किस्म दा एक्शन नहीं हुंदा। मैं सारां नूं लिख के भी देख लिया कि मंत्री जी दसणगे भी उत्थे जिहड़ियां हजारां दी गिणती विच टैक्सियां हुण भी देखियां जा सकदियां ने भी खड़ियां ने और उहनां विच अथोराइज़ ने और कईआं दी तां पीली प्लेट वैसे ही लगी हुंदी आ उहनां ने अपने आप लाई हुंदी आ ते हुंदियां नहीं हैगियां पीली प्लेट वालियां ते मैं मंत्री जी नूं पुछणा चाहुंदा भी कोई है इदां दी गल जिहदे विच सानूं इह यकीन होवे भी उहनां टैक्सियां दे उत्ते इह जिहड़ी कारवाई होऊगी जिहड़े अनअथोराइज़ चला रहे ने। मंत्री जी।
ਜਿਹੜੀ ਯੈਲੋ ਪਲੇਟ ਟੈਕਸੀ ਏਅਰਪੋਰਟ 'ਤੇ ਜਾਂਦੀ ਆ ਉਹ ਤਾਂ ਸਾਡੀ ਆਥੋਰਾਈਜ਼ਡ ਆ, ਜੇ ਕੋਈ ਵਾਈਟ ਪਲੇਟ ਜਾਂਦੀ ਆ MLA ਸਾਹਿਬ ਦੇ ਧਿਆਨ 'ਚ ਆ ਉਹ ਸਾਨੂੰ ਇਹਨਾਂ ਦੀ ਇਨਫੋਰਮੇਸ਼ਨ ਦੇਣ, ਉਹਨਾਂ ਦਾ ਬਕਾਇਦਾ ਚਲਾਨ ਕੀਤਾ ਜਾਵੇਗਾ, ਸਖ਼ਤ ਕਾਰਵਾਈ ਕਰਾਂਗੇ ਉਹਨਾਂ ਗੱਡੀਆਂ 'ਤੇ। ਮੰਤਰੀ ਜੀ ਅੱਜ ਅੱਜ MLA ਸਾਹਿਬ ਤੁਹਾਡੇ ਕੋਲ ਆਸ਼ਵਾਸਨ ਚਾਹੁੰਦੇ ਆ ਵੀ ਇਨਸਪੈਕਸ਼ਨ ਕਰ ਲਓ। ਬਿਲਕੁਲ ਜੀ, ਜੇ ਕੋਈ ਗਲਤ ਅਨਆਥੋਰਾਈਜ਼ਡ ਟੈਕਸੀ ਚੱਲਦੀ ਆ ਵਾਈਟ ਪਲੇਟ ਉੱਤੇ ਕਾਰਵਾਈ ਕਰਾਂਗੇ ਸਖ਼ਤ ਤੋਂ ਸਖ਼ਤ। ਥੈਂਕ ਯੂ, ਥੈਂਕ ਯੂ, ਥੈਂਕ ਯੂ। ਸ਼੍ਰੀ ਬਲਕਾਰ ਸਿੱਧੂ, ਸਵਾਲ ਨੰਬਰ 870 ਜੀ। ਸਰਦਾਰ ਹਰਭਜਨ ਸਿੰਘ, ਲੋਕ ਨਿਰਮਾਣ ਮੰਤਰੀ। ਮਾਣਯੋਗ ਸਪੀਕਰ ਸਾਹਿਬ, ਇਹ ਸੈਕਸ਼ਨ RD 70.500 ਤੋਂ 82.200 ਤੱਕ NH 254 ਦਾ ਹਿੱਸਾ ਹੈ। ਇਹ ਠੀਕ ਹੈ ਕਿ ਸੀਵਰੇਜ ਲੀਕ ਹੋਣ ਕਾਰਨ ਸੜਕ ਦਾ ਕੁਝ ਹਿੱਸਾ 6 ਜਗ੍ਹਾ ਤੋਂ ਖਸਤਾ ਹੋ ਚੁੱਕਾ ਹੈ। ਸੜਕ ਦੇ ਇਸ ਹਿੱਸੇ ਲਈ ਬਾਈਪਾਸ ਬਣਾਏ ਜਾਣ ਦੀ ਤਜਵੀਜ਼ ਹੈ, ਜਿਸ ਦੀ ਜ਼ਮੀਨ ਪ੍ਰਾਪਤੀ ਦਾ ਕੰਮ ਪ੍ਰਗਤੀ ਅਧੀਨ ਹੈ। ਸੜਕ ਦੇ ਇੱਕ ਹਿੱਸੇ ਦੀ ਰਿਪੇਅਰ ਕਰਨ ਦੀ ਤਜਵੀਜ਼ ਸਰਕਾਰ ਦੇ ਵਿਚਾਰ ਅਧੀਨ ਹੈ। ਰੀਜਨਲ ਦਫ਼ਤਰ, ਸੜਕ ਆਵਾਜਾਈ ਅਤੇ ਰਾਜਮਾਰਗ ਵਿਭਾਗ ਚੰਡੀਗੜ੍ਹ ਦੀਆਂ ਹਦਾਇਤਾਂ ਅਨੁਸਾਰ ਸ਼ਾਰਟ ਟਰਮ ਮੇਨਟੇਨੈਂਸ ਕੰਟਰੈਕਟ ਅਧੀਨ ਇਸ ਹਿੱਸੇ ਦੀ ਰਿਪੇਅਰ ਦਾ ਤਖਮੀਨਾ ਮੰਡਲ ਦਫ਼ਤਰ ਵੱਲੋਂ ਤਿਆਰ ਕੀਤਾ ਜਾ ਰਿਹਾ ਹੈ। ਸੀਵਰੇਜ ਦੀ ਲੀਕੇਜ ਦਾ ਹੱਲ ਕਰਨ ਲਈ ਜ਼ਿਲ੍ਹਾ ਪ੍ਰਸ਼ਾਸਨ ਅਤੇ ਸੰਬੰਧਿਤ ਵਿਭਾਗ ਨਾਲ ਤਾਲਮੇਲ ਕੀਤਾ ਜਾ ਰਿਹਾ ਹੈ। ਤਖਮੀਨਾ ਮਨਜ਼ੂਰ ਹੋਣ ਉਪਰੰਤ ਅਤੇ ਸੀਵਰੇਜ ਦੀ ਲੀਕੇਜ ਦਾ ਹੱਲ ਹੋਣ ਉਪਰੰਤ ਇਸ ਦੀ ਰਿਪੇਅਰ ਦਾ ਕੰਮ ਕਰਵਾ ਦਿੱਤਾ ਜਾਵੇਗਾ। ਜੀ ਸਿੱਧੂ ਸਾਹਿਬ, ਮਾਣਯੋਗ ਸਪੀਕਰ ਸਾਹਿਬ, ਕੀ ਮੰਤਰੀ ਸਾਹਿਬ ਇਹ ਦੱਸਣਗੇ ਕਿ ਕਿਰਪਾ ਕਰਕੇ ਇਹ ਦੱਸਣ ਕਿ ਨੈਸ਼ਨਲ ਹਾਈਵੇ 254 ਬਰਾਂਪਰਾ ਤੋਂ ਫੂਲ ਥਾਂ ਥਾਂ ਤੋਂ ਟੁੱਟਿਆ ਹੋਇਆ, ਜਿਸ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਰੋਜ਼ਾਨਾ ਦੁਰਘਟਨਾ ਹੁੰਦੀਆਂ ਨੇ। ਜੇਕਰ ਅਜਿਹਾ ਹੋਵੇ ਤਾਂ ਇਸ ਦੀ ਰਿਪੇਅਰ ਕਰਨ ਦੀ ਕੋਈ ਤਰਜੀਬ ਹੈ ਜਾਂ ਵਿਚਾਰ ਅਧੀਨ ਹੈ ਜੋ ਦੱਸਿਆ ਜਾਵੇ? ਉਹ ਤਾਂ ਦੱਸ ਚੁੱਕੇ ਆ ਜੀ, ਹੋਰ ਕੁਛ ਪੁੱਛਣਾ? ਬਾਕੀ ਸਾਰੇ ਇਹ ਆ ਜੀ, ਪਹਿਲਾਂ ਵੀ ਮੈਂ ਇਹ ਸਵਾਲ ਲਾਇਆ ਸੀ ਅਤੇ ਇੱਦਾਂ ਹੀ ਚੱਲ ਰਿਹਾ ਕੰਮ ਉੱਥੇ। ਹਰ ਰੋਜ਼ ਮੇਰਾ ਖਿਆਲ ਚੌਥੇ ਪੰਜਵੇਂ ਦਿਨ ਐਕਸੀਡੈਂਟ ਹੁੰਦਾ, ਡੈਥ ਹੋ ਚੁੱਕੀ ਹੈ 4-5। ਇਹ ਨੈਸ਼ਨਲ ਹਾਈਵੇਜ਼ ਕਰਕੇ ਨਾ ਕਰਨਾ ਚਾਹੀਦਾ, ਬੜਾ ਪ੍ਰੋਬਲਮ ਆ ਰਹੀ ਹੈ। ਸਰਦਾਰ ਹਰਭਜਨ ਸਿੰਘ ਜੀ, ਮੈਂ ਤੁਹਾਡੇ ਪਿੰਡ ਗਿਆ ਸੀ, ਉਹ ਬੜੀ ਸੋਹਣੀ ਸੜਕ ਬਣੀ ਹੋਈ, ਉਹ ਜੀ ਬਣਾ ਦਿਓ। ਬਹੁਤ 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 ਧੰਨਵਾਦ ਸਪੀਕਰ ਸਾਹਿਬ, ਸਾਰੀਆਂ ਹੀ ਉਮੀਦਾਂ ਬਣਾਵਾਂਗੇ ਜੀ ਜਿਵੇਂ ਜੰਡਿਆਲੇ ਦੀਆਂ ਨੇ, ਜਲਦੀ ਬਣਾ। ਸਰ, ਜਿਹੜੀ ਇਹਨਾਂ ਮਾਣਯੋਗ ਮੈਂਬਰ ਸਾਹਿਬ ਨੇ ਗੱਲ ਕੀਤੀ ਆ, ਇਹ ਸਰ ਸਿਰਫ ਸੀਵਰੇਜ ਦੀ ਲੀਕੇਜ ਹੋਣ ਕਾਰਨ 6 ਜਗ੍ਹਾ ਤੋਂ ਸੜਕ ਟੁੱਟੀ ਆ ਜੀ, ਸਾਡੇ ਪੂਰੀ ਧਿਆਨ ਦੇ ਵਿੱਚ ਆ। ਅਸੀਂ ਸੀਵਰੇਜ ਵਿਭਾਗ ਨਾਲ ਵੀ ਪੂਰੀ ਤਰ੍ਹਾਂ ਤਾਲਮੇਲ ਰੱਖਿਆ ਹੋਇਆ, ਔਰ ਬਹੁਤ ਜਲਦ ਸੀਵਰੇਜ ਦਾ ਕੰਮ ਮੁਕੰਮਲ ਹੋਣ ਉਪਰੰਤ ਨਾਲ ਦੇ ਨਾਲ ਹੀ ਅਸੀਂ ਇਹ ਸੜਕ ਨੂੰ ਰਿਪੇਅਰ ਦਾ ਕੰਮ ਜਿਹੜਾ ਆ ਉਹ ਸ਼ੁਰੂ ਕਰ ਦਿਆਂਗੇ ਜੀ। ਥੈਂਕ ਯੂ, ਥੈਂਕ ਯੂ। ਸ਼੍ਰੀਮਤੀ ਇੰਦਰਜੀਤ ਕੌਰ ਮਾਨ, ਸਵਾਲ ਨੰਬਰ 871। ਇਹ ਐਕਸਟੈਂਸ਼ਨ ਦਿੱਤੀ ਗਈ ਹੈ ਜੀ, ਨੈਕਸਟ ਬੈਠੋ। ਸ਼੍ਰੀ ਅਮੋਲਕ ਸਿੰਘ, ਕੁਸ਼ਚਨ ਨੰਬਰ 872 ਜੀ। ਸਰਦਾਰ ਬਲਕਾਰ ਸਿੰਘ, ਸਥਾਨਕ ਸਰਕਾਰ ਮੰਤਰੀ ਜਵਾਬ ਦੇਣਗੇ। ਮਾਣਯੋਗ ਸਪੀਕਰ ਸਾਹਿਬ, ਆਪ ਜੀ ਦੇ ਰਾਹੀਂ ਮੈਂਬਰ ਸਾਹਿਬ ਜੀ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਨਗਰ ਕੌਂਸਲ ਜੈਤੋ ਅਧੀਨ ਆਉਂਦੇ ਸੀਵਰੇਜ ਸਿਸਟਮ ਦੀ ਮੇਨਟੇਨੈਂਸ ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਅਧੀਨ ਹੈ। ਇਸ ਲਈ ਹਰ ਮਹੀਨੇ ਸਥਾਨਕ ਸਰਕਾਰ ਵੱਲੋਂ 2/11 GST ਦੀ ਰਕਮ ਦਾ ਸੀਵਰੇਜ ਬੋਰਡ ਨੂੰ ਭੇਜੀ ਜਾਂਦੀ ਹੈ। ਭਾਗ ਕੂੜਾ ਅਨੁਸਾਰ ਰੈਵੀਨਿਊ ਅਤੇ ਵੈਟ ਸ਼ੇਅਰ ਦੀ ਪ੍ਰਾਪਤੀ ਤਕਰੀਬਨ 3.98 ਲੱਖ ਰੁਪਇਆ ਪ੍ਰਤੀ ਮਹੀਨਾ ਹੁੰਦੀ ਹੈ। ਜੈਤੋ ਸ਼ਹਿਰ ਦੀ ਸੀਵਰੇਜ ਦੀ ਦੇਖ ਰੇਖ ਦਾ ਕੰਮ ਇੱਕ ਪ੍ਰਾਈਵੇਟ ਏਜੰਸੀ ਨੂੰ ਦਿੱਤਾ ਹੋਇਆ ਹੈ। ਇਹ ਕੰਪਨੀ ਨੂੰ ਉਪਰੋਕਤ ਰਾਸ਼ੀ ਦੀ ਪ੍ਰਤੀ ਮਹੀਨਾ ਅਦਾਇਗੀ ਕੀਤੀ ਜਾਂਦੀ ਹੈ। ਜਦੋਂ ਕਦੇ ਵੀ ਸੀਵਰੇਜ ਦੀ ਦੇਖਭਾਲ ਸੰਬੰਧੀ ਸ਼ਿਕਾਇਤ ਹੁੰਦੀ ਹੈ ਤਾਂ ਤੁਰੰਤ ਕਾਰਵਾਈ ਕਰਦੇ ਹੋਏ ਸ਼ਿਕਾਇਤ ਦਾ ਨਿਵਾਰਨ ਕੀਤਾ ਜਾਂਦਾ ਹੈ। ਇਸ ਕੰਪਨੀ ਦੇ ਕੰਮ ਦੀ ਲਗਾਤਾਰ ਮੋਨੀਟਰਿੰਗ ਕੀਤੀ ਜਾਂਦੀ ਹੈ ਅਤੇ ਉਸ ਤੋਂ ਸਹੀ ਢੰਗ ਨਾਲ ਕੰਮ ਕਰਵਾਏ ਜਾਣ ਲਈ ਪੂਰੇ ਯਤਨ ਕੀਤੇ ਜਾ ਰਹੇ ਹਨ। ਜਦੋਂ ਕਦੇ ਵੀ ਕੰਪਨੀ ਕਾਰਗੁਜ਼ਾਰੀ ਤਸੱਲੀਬਖਸ਼ ਨਹੀਂ ਪਾਈ ਜਾਂਦੀ ਤਾਂ ਉਸ ਨੂੰ ਜੁਰਮਾਨਾ ਕੀਤਾ ਜਾਂਦਾ ਹੈ। ਜੇਕਰ ਭਵਿੱਖ ਵਿੱਚ ਇਹ ਕੰਪਨੀ ਦੇ ਕੰਮ ਦੀ ਕਾਰਗੁਜ਼ਾਰੀ ਵਿੱਚ ਸੁਧਾਰ ਨਹੀਂ ਆਉਂਦਾ ਤਾਂ ਇਸ ਕੰਪਨੀ ਖਿਲਾਫ਼ ਐਗਰੀਮੈਂਟ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ ਅਤੇ ਕੰਪਨੀ ਦੇ ਰਿਸਕ ਐਂਡ ਕੋਸਟ ਅਤੇ ਸੀਵਰੇਜ ਦੀ ਦੇਖਭਾਲ ਦਾ ਕੰਮ ਕਰਵਾਇਆ ਜਾਵੇਗਾ ਅਤੇ ਸ਼ਹਿਰ ਵਾਸੀਆਂ ਨੂੰ ਸੀਵਰੇਜ ਦੀ
मेनटेनेंस नूं लै के कोई दिक्कत नहीं आउण दित्ती जाएगी। मंत्री जी वो कहिंदे ना जी जिहड़ी जिहड़े रोग नाल बकरी मर गई उही रोग पठोरे नूं, कोटकपुरे भी यही हाल है और इसे कंपनी कोल है। और जदों इस कंपनी के मुलाजम धरने तक नहीं ना बहिंदे उन्नी देर तक ये कंपनी उन्होंने तनखाह भी नहीं दिंदी। तुसीं दस्सिया भी हर महीने सरकार वालों पैसा उन्होंने चला जाता है। सो ये कोई सख्त कार्रवाई ये करनी पैनी। और यह सवाल पिछले जिहड़ा सरकार के समय जदों असीं आपोजिशन सी ये दास वालों भी चक्या गया सी। सो ये सख्त कार्रवाई की लोड़ है। अमोलक सिंह जी, जी एमएलए अमोलक सिंह जी, जी सर मेरा यही सवाल सीगा भी जे वो मेंटेनेंस दे कोई पैसे दिते जांदे आ तां किहनूं दिते जांदे आ, क्योंकि 4 लाख रुपया महीने का किसी कंपनी नूं देना ते 5 रुपए का भी उत्थे काम ना होना सर, वो तो बेतुकी मतलब आपां पैसे उन्हां नूं दे रहे आ। मेरी बेनती है भी इस सवाल पुछो जी सवाल, हाँ बेनती नहीं करनी, मतलब मेरा यही सवाल है कि आपां इन्हां दी इह माड़ी कारगुजारी नूं लै के इस तों बाद इहनूं ब्लैकलिस्ट करके इन्हां नाल कंट्रैक्ट तोड़ सकदे आ जी? जे तोड़ सकते हैं तो उन्होंने तोड़िया जाए तो जां तां नगर कौंसल जां सीवरेज बोर्ड नूं इह पैसे दित्ते जाण तां कि काम हो सके। मानयोग मंत्री जी सर असीं इहनूं एग्जामिन करके इन्हां दे खिलाफ जो ब्लैकलिस्ट है उहनूं करांगे। जल्दी तो जल्दी करियो जी, लोग बहुत औखे। ठीक है सर जी। अमोलक सिंह जी धन्यवाद। मंत्री साहब जे अजिहा हुंदा तां साडे वल्लों बहुत बहुत धन्यवाद है जी तुहाडा। सरदार कुलजीत सिंह रंधावा 873 जी। सरदार गुरमीत सिंह खुडियां खेतीबाड़ी मंत्री जवाब देणगे। मानयोग स्पीकर साहब तुहाडे राही मैं मानयोग मैंबर साहब नूं दसना चाहुंदा कि ईसापुर तो सतापुर सतापगढ़ की जिहड़ी लिंक सड़क ना होण कारण काजवे बनाउण दा कोई तजवीज़ नहीं। रंधावा साहब। सत्कारयोग स्पीकर साहब मैं मानयोग मंत्री साहब नूं पुछना चाहुंदा कि आ पंजवां विधानसभा का सैशन है तो पहले सैशन च भी मैं यही गल की सी, आ सारे मानयोग जिन्हें एमएलए साहबान मंत्री साहबान ने जो दिल्ली तो हरियाणा तो आते हैं एको रस्ता है अंबाले तो चंडीगढ़ जाने का डेरा बसी तो जाम च दुरांशीसा देने सब तो पहला कहते हैं इतने एमएलए कौन है। हालांकि एमएलए के काम नहीं ये सरकार के काम ने। मैं मंत्री साहब न यह पूछना चाहना कि भी पिंड एक डेरा बसी शहर 1 लाख लोग अगर काजवे बना दिता जाए तो जीरकपुर के डेरा बजे जाम तो उन्होंने निजात मिल सकती है। कदों तो किन्ने टाइम च ये सरकार वालों और मंत्री साहब एक कॉजवे बना के तैयार करके दिता जाएगा। मंत्री जी ये जिहड़ा इन्हां दा ईसापुर पिंड है जी उत्थों 18 फुट सड़क है जी नैशनल हाईवे चंडीगढ़ जी NH 22 नाल जुड़िया है। दूसरा सतापगढ़ है जिहड़ा वह भी 18 फुट सड़क जी है ODR 9 नंबर राही नैशनल हाईवे नाल चंडीगढ़ नाल जुड़िया है, चंडीगढ़ पटियाला नाल जुड़िया होया NH 22 नाल, इसलिए ये रस्ता कच्चा है, कच्चे रस्ते ते असीं बना नहीं सकते। रंधावा साहब मैं मंत्री साहब नूं बेनती करांगा कि एक दिन शाम नूं असीं उस पॉइंट ते गए सी ते लगभग 1 किले दे अंदर अगर कॉजवे बन जाए तो लखां लोग रोज़ जाम च फसणों बच सकते हैं। तो मैं मंत्री साहब नूं कहांगा कि तुहाडी कोई कैबिनेट जदों मीटिंग हुंदी है इस कॉजवे वल ध्यान किया जाए, 25 लाख लोगों के रोज़ जाम फसन नाल सारे लोग हिमाचल पंजाब हरियाणा यूपी सारे लोग परेशान होंदे ने। बहुत छोटी जी सरकार अगर मंत्री साहब हिम्मत करे तो यह बहुत असीसा देणगे लोग पंजाब दे तुहानूं। धन्नवाद जी। धन्नवाद जी। सो मंत्री साहब असीसा लै लिओ जी। मंत्री जी मैं मानयोग MLA साहब नूं बेनती करदा कि किसी वेले मैं भी आ जाऊंगा, आपां वेख लांगे जिहड़ी समें दी लोड़ है उस मुताबक सरकार जो कर सकदी है वह जरूर करा। थैंक यू। रंधावा साहब साहब का वैसे मैं एकदम रात नूं दिखा के लिया सी, हुण मैं दिने दिखा के लियाऊंगा मंत्री साहब नूं रस्ता। धन्नवाद जी। श्री अवतार सिंह जूनियर। स्पीकर साहब सवाल नंबर 874। डॉक्टर बलजीत कौर समाजिक सुरक्षा मंत्री। ऑनरेबल स्पीकर साहब मैं आप जी के माध्यम राही मैंबर साहब नूं दसना चाहती हाँ कि साल 2022-23 दौरान राज विच पेंशनरां की गिनती 31,56,689 सी ते साल 2023-24 दौरान राज विच पेंशनरां की गिनती 32,92,967 है।
विभागी पेंशन नियम मापदंड अनुसार साल 2022-23 दौरान लाभपात्रियों का सर्वे करवाया गया, जिस अनुसार 90,248 लाभपात्री की पेंशन रोकी गई और साल 2023-24 दौरान 37,108 लाभपात्रियों की पेंशन रद्द कर दी गई। जी श्री अवतार सिंह जूनियर। स्पीकर साहब, मैं थोड़े मार्फत वजीर साहबा तो पूछना चाहना है कि 1.5 साल के कार्यकाल के लगभग पंजाब के 1,27,000 पेंशनरां की पेंशन कटी गई, ये जिमीदारा की कि मैं जिन्ना क समझ आया कि 65,000 तो वह जिमीदारा की पेंशन कटी गई, जिदे उन्हों का मापदंड रख्या गया कि 60,000 रुपये तो जिदी इनकम वध है उहदे विच उन्हां दी पेंशन कटी गई। सर, मेरी बेनती है, इन्हां दे महकमे दे रूल ये कहिंदा है कि 2.5 एकड़ तो जिहदा जिहदी मालकाना वध है उहनूं पेंशन नहीं लग सकदी। 2.5 एकड़ तक अज भावें उह गन्ना दी उत्पादन करदे होवे, भावें उह राइस ते वीट दा करदा होवे, घट्टो घट 3 लाख रुपये दा उहनां नूं हर साल इनकम आ जांदी है 2.5 एकड़ दे नाल। की महकमा पहलां तां इहनूं रिवाइज़ करके एक कम से कम 2.5 लाख रुपया उदी लिमिट करूँगा कि 2.5 लाख रुपये तक इनकम होनी चाहिए है। दूजा मेरा बेनती है कि ये पेंशन 1500 तो वधा के 2500 रुपया कदों तक की जाऊगी। सर, एक इस विधानसभा ने एक एक्ट पास किया सी द पंजाब मिनिमम वेज रूल्स एक्ट 1950, जिदे मतलब मिनिमम वेज जिहड़ी पंजाब दे विच दित्ती जानी हैगी है, वह अगर कोई अनस्किल लेबर हैगा तो उन्हों मंथली 10,736 रुपये देनी चाहिए है। इस महकमे लेबर महकमे ने कढ़िया हैगा 1/9/2023 की नोटिफिकेशन दे विच। अगर कोई सैमी स्किल्ड है तो वह 11,516 रुपये पर मंथ देनी चाहिए है। तो सर, सब तो विचित्र गल यह है कि जिहड़ा मिनिमम रेट ऑफ अटैच लेबर इन एग्रीकल्चर अनस्किल्ड है सर, उन्हों वो सालाना जिहड़ा है उन्हों 73,000 रुपया मिलना, जिहड़ा जिमीदार खुद है वह 60,000 तो उपर पेंशन नहीं लै सकता, तो जिहड़ा उहदे कोल लेबर करदा है उन्हों पेंशन मिलती है। इस इहदे विच कदों तक मैडम दुरुस्ती करनगे? जी मंत्री जी। ऑनरेबल स्पीकर साहब, मैं थोड़ी जी कन्फ्यूजन जिहड़ी क्लीयर करनी चाहती हाँ कि जो 36,058 जिहड़ी हुण आपां कह रहे कि 37,108 लाभपात्रियों की पेंशन रोकी गई, उहदे विच किसानां नूं इनकलूड नहीं किया गया। इहदे विच जे फॉर्म होल्डर जिहड़े आ उहनां दा सर्वे जरूर कराया गया सी, पर जिन्हां दी पेंशन रोकी गई उहदे विच डेड बेनीफिशरी सी 36,058, गवर्नमेंट पेंशनर सी जिहड़े सरकार तो ऑलरेडी पेंशन लै रहे सी 574, ते 476 NRI सी जिन्हां दी पेंशन रोकी गई। असीं किसे भी किसान दी पेंशन जे फॉर्म ते आधारित नहीं कट्टी। और जो जमीन दी आपां गल करदे हाँ कि 2.5 एकड़ जमीन होल्डर नूं असीं दे रहे हां पेंशन, और या 5 एकड़ जां सेम ग्रस्त है या जिहड़ी असीं कह रहे कि जमीन उपजाऊ नहीं है उन्हां किसानां नूं भी पेंशन दित्ती जा रही है। सो इस च थोड़ी जी दुरुस्ती की लोड़ है कि किसी भी किसान की पेंशन नहीं कट्टी। थैंक यू जी श्री अवतार सिंह जूनियर। स्पीकर साहब, थोड़े मार्फत मैं बहुत धन्यवाद करदा वजीर साहबा का। सर, मैनू जिहड़ा सवाल का जवाब है उहदे विच पिछले साल का तो इस साल का वेरवा है, 90,000 पिछले साल कट्टी गई, 37,000 इस साल कट्टी गई। इन्हां दा जिहड़ा सवाल का जवाब मैनू आया सिर्फ इदां संक्षेप जिहा आया हैगा कि 90,000 दे विच भी किसे जिम्मेदार की कट्टी गई, पहला इशू। दूजा मेरा सवाल सीगा जी कि 1500 तो 2500 की सरकार दे तजवीज़ दे विच है कि उन्होंने पेंशन वधानी है। तीजा मेरा यह सीगा कि डिपार्टमेंट का रूल कहिंदा है कि 60,000 रुपया जिहदी एनुअल इनकम है उन्हों पेंशन नहीं लग सकती, कि उहदे विच बढ़ोतरी कर रहे हैगे हैं, क्योंकि लेबर डिपार्टमेंट ये कहिंदा है कि मिनिमम वेज जिहड़ी हैगी है वह कम से कम 1 लाख रुपया होनी चाहिए है। कि वजीर साहबा दे तजवीज़ दे विच ये है कि इनू वधा के असी 1,20,000 रुपया लेके जाए साढ़े लाभपात्री होर वध सकदे हैं। ये 3 सवाल सी सर, तिना का मैनू जवाब नहीं मिलिया। मेरी पहली सप्लीमेंटरी है सर। मंत्री जी। ऑनरेबल स्पीकर साहब, मैं 2022-23 का भी क्लीयर कर देवां कि जिहदे च असी 90,000 पेंशनर जिन्हां दी कट्टी गई है पेंशन, उहदे विच
NRI 2571 सी और बाकी डेड बेनीफिशरीज सी उहदे विच वी असीं किसानां नूं इनकलूड नहीं कीता सी। और जिथों तक असीं 1500 तों 2500 दी गल करदे हाँ इहदा वी प्रपोजल बना के फाइनांस डिपार्टमेंट नूं साडे वल्लों भेजिया गया है। हुण असीं जदों ही फाइनांस डिपार्टमेंट वल्लों कोई संकेत मिलदा है तां असीं हर पल तैयार हां। ਤੀਜਾ ਤੁਹਾਡਾ ਸਵਾਲ ਚ ਆਇਆ ਨੀ ਮੇਰੇ ਕੋਲ ਊੜਾ ਤੇ ਆੜਾ ਹੈ ਜੇ ਤੀਜਾ ਤੁਹਾਡਾ ਸਵਾਲ ਉਹ ਵੱਖਰਾ ਸਵਾਲ ਦੇ ਦਿਓ ਨਹੀਂ ਨਹੀਂ ਉਹ ਤੁਸੀਂ ਵੱਖਰਾ ਸਵਾਲ ਦੇ ਦਿਆ ਜੋ ਯੂ ਵਿਲ ਗੈਟ ਇਟ ਜੀ ਨਹੀਂ ਉਹ ਸਪਲੀਮੈਂਟਰੀ ਜਿਹੜਾ ਮੰਤਰੀ ਸਾਹਿਬ ਜੇ ਦੇਣਾ ਚਾਹੁੰਦੇ ਦੇ ਸਕਦੇ ਅਦਰਵਾਈਜ਼ ਤੁਹਾਨੂੰ ਤੁਸੀਂ ਜਿਹੜਾ ਸਵਾਲ ਪੁੱਛਿਆ ਮਾਨਯੋਗ ਮੈਂਬਰ ਸਾਹਿਬ ਉਹਦੇ 'ਚ ਇਹ ਹੈ ਕਿ ਸਮਾਜਿਕ ਸੁਰੱਖਿਆ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਊੜਾ ਸਾਲ 2022-23 ਅਤੇ ਸਾਲ 2023-24 ਦੌਰਾਨ ਰਾਜ ਵਿੱਚ ਪੈਨਸ਼ਨਾਂ ਦੀ ਕੁੱਲ ਗਿਣਤੀ ਕਿੰਨੀ ਹੈ ਉਹ ਜਵਾਬ ਤੁਹਾਨੂੰ ਮਿਲ ਗਿਆ। ਸਾਲ 2022-23 ਅਤੇ 23-24 ਵਿੱਚ ਕਿੰਨੇ ਵਿਅਕਤੀਆਂ ਦੀ ਪੈਨਸ਼ਨ ਕਿਸ ਮਾਪਦੰਡ ਅਧੀਨ ਰੋਕੀ ਗਈ ਰੱਦ ਕੀਤੀ ਗਈ ਉਹ ਤੁਹਾਨੂੰ ਜਵਾਬ ਮਿਲ ਗਿਆ। ਹੁਣ ਇਸ ਨਾਲ ਸੰਬੰਧਿਤ ਜੇ ਕੋਈ ਸਪਲੀਮੈਂਟਰੀ ਹੈ ਤਾਂ ਦੱਸੋ। ਹਾਂ ਜੀ ਸਪੀਕਰ ਸਾਹਿਬ, ਅਗਰ ਆਪਾਂ ਕੋਈ ਪੈਨਸ਼ਨ ਲਾਈ ਹੈ ਜਾਂ ਕੱਟੀ ਹੈ ਉਹ ਕਿਸੇ ਰੂਲ ਤਹਿਤ ਹੀ ਕੱਟੀ ਹੋਣੀ ਹੈ। ਸੋ ਉਹੀ ਮੈਂ ਰੂਲ ਕਹਿ ਰਿਹਾ ਹੈਗਾ ਕਿ ਉਹ ਰੂਲ ਦੇ ਤਹਿਤ ਜਿਹੜੀ 60,000 ਰੁਪਏ ਦੀ ਲਿਮਿਟ ਹੈ ਕੀ ਉਹਨੂੰ ਸਰਕਾਰ ਵਧਾਉਣ ਦਾ ਕੋਈ ਤਜਵੀਜ਼ ਰੱਖੂਗੀ? ਮੈਂ ਤਾਂ ਕੋਈ ਦੂਜਾ ਸਵਾਲ ਹੀ ਨਹੀਂ ਪੁੱਛਿਆ, ਜੋ ਰੂਲ ਹੈ ਮੈਂ ਉਹਨੂੰ ਪੁੱਛ ਰਿਹਾ। ਬੈਠੋ ਬੈਠੋ ਜੀ ਮੰਤਰੀ ਜੀ, ਕੋਈ ਜਿਹੜੀ ਲਿਮਿਟ ਹੈ ਉਹਨੂੰ ਘਟਾਉਣ ਵਧਾਉਣ ਦੀ ਕੋਈ ਤਜਵੀਜ਼ ਹੈ ਜੀ? ਆਨਰੇਬਲ ਸਪੀਕਰ ਸਾਹਿਬ, ਮੈਂ ਆਪ ਜੀ ਦੇ ਮਾਧਿਅਮ ਰਾਹੀਂ ਮੈਂਬਰ ਸਾਹਿਬ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਤਜਵੀਜ਼ ਇਹ ਆਪ ਜੀ ਵੱਲੋਂ ਹੀ ਪੇਸ਼ ਹੋਈ ਹੈ, ਸੋ ਇਸ 'ਤੇ ਵੀ ਵਿਚਾਰ ਕਰ ਲਿਆ ਜਾਵੇਗਾ। ਥੈਂਕ ਯੂ ਥੈਂਕ ਯੂ। ਸਰਦਾਰ ਪ੍ਰਤਾਪ ਸਿੰਘ ਬਾਜਵਾ ਔਰ ਸ਼੍ਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੋਨਾਂ ਦਾ 875 ਜੀ 875। ਡਾਕਟਰ ਬਲਵੀਰ ਸਿੰਘ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਜਵਾਬ ਦੇਣਗੇ। ਮਾਨਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਮਾਰਫਤ ਸਾਡੇ ਵਿਰੋਧੀ ਧਿਰ ਦੇ ਨੇਤਾ ਸਾਡੇ ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਉਹਨਾਂ ਦਾ ਜਿਹੜਾ ਸਵਾਲ ਹੈ ਜਿਹੜਾ ਊੜਾ ਪੰਜਾਬ ਵਿੱਚ ਕੁੱਲ ਕਿੰਨੇ ਆਮ ਆਦਮੀ ਕਲੀਨਿਕ ਖੋਲ੍ਹੇ ਗਏ? ਸਰ 664 ਆਮ ਆਦਮੀ ਕਲੀਨਿਕ ਹੁਣ ਤੱਕ ਜਿਹੜੇ ਹੈਗੇ ਆ ਉਹ ਕੰਮ ਕਰ ਰਹੇ ਆ ਜੀ, ਇਹਨਾਂ 'ਤੇ 229.848 ਕਰੋੜ ਖਰਚ ਹੋਇਆ। ਸਰ ਦੂਜੀ ਮੈਂ ਤੁਹਾਡੇ ਮਾਧਿਅਮ ਨਾਲ ਵੀ ਦੱਸਣਾ ਚਾਹੁੰਦਾ ਕਿ ਜਿਹੜੀ ਕੇਂਦਰ ਸਰਕਾਰ ਆ ਉਹਨਾਂ ਨੇ ਸਾਡੇ ਫੰਡ ਬੰਦ ਕਰਤੇ ਸੀ। ਇਹ ਸਾਰਾ ਖਰਚਾ ਮਾਨ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ। ਸਰ ਦੂਜਾ ਇਹਨਾਂ ਦਾ ਐਡਾ ਹੈਗਾ ਜੀ, ਇਹਦੇ ਵਿੱਚ ਕਿੰਨੇ ਡਾਕਟਰ ਭਰਤੀ ਕੀਤੇ ਗਏ ਆ? ਸਰ ਇਹ ਸਾਰਾ ਸਟਾਫ ਇੰਪੈਨਲਮੈਂਟ 'ਤੇ ਹੁੰਦਾ। 600 ਆਮ ਆਦਮੀ ਕਲੀਨਿਕਾਂ ਵਿੱਚ 664 ਡਾਕਟਰ ਜਿਹੜੇ ਹੈਗੇ ਆ ਉਹ ਇੰਪੈਨਲਮੈਂਟ ਬੋਰਡ ਦੇ ਉੱਤੇ, ਨਾਲ ਉਹਨਾਂ ਦੇ ਨਰਸਿਸ ਅਤੇ ਫਾਰਮਾਸਿਸਟ ਕੁੱਲ ਮਿਲਾ ਕੇ, ਸਰ ਹੈਲਪਰ ਕੁੱਲ ਮਿਲਾ ਕੇ ਤਕਰੀਬਨ 2600 ਲੋਕਾਂ ਨੂੰ ਰੁਜ਼ਗਾਰ ਵੀ ਮਿਲਿਆ, ਗੇਨਫੁੱਲ ਇੰਪਲਾਇਮੈਂਟ ਵੀ ਮਿਲਿਆ। ਇਹ ਸਾਰੇ ਡਾਕਟਰ ਹੈਗੇ ਆ ਜੀ। ਅਤੇ ਤੀਜਾ ਹੈਗਾ ਜੀ ਵੀ ਇਹਦੇ ਨਾਲ ਅਜਿਹੇ ਕਿੰਨੇ ਖੋਲ੍ਹੇ ਜਾਣ 'ਤੇ ਕਿੰਨੇ ਸਿਹਤ ਕੇਂਦਰ ਪ੍ਰਭਾਵਿਤ ਹੋਏ ਹਨ? ਸਰ ਕੋਈ ਵੀ ਸਿਹਤ ਕੇਂਦਰ ਪ੍ਰਭਾਵਿਤ ਨਹੀਂ ਹੋਇਆ, ਕਿਉਂਕਿ ਅਸੀਂ ਸਟਾਫ ਸਾਰਾ ਟੋਟਲ ਸਟਾਫ ਨਵਾਂ ਰੱਖਿਆ, ਇਹਨਾਂ ਨੂੰ ਅਸੀਂ ਕੰਪਿਊਟਰ ਟੈਬਲੇਟ ਸਾਰਾ ਜਿੰਨਾ ਵੀ ਸਾਜੋ ਸਮਾਨ ਹੈ ਉਹ ਸਾਰਾ ਨਵਾਂ ਅਸੀਂ ਖਰੀਦ ਕੇ ਦਿੱਤਾ। ਉਹਦੇ ਉੱਤੇ ਹੀ ਜਿਹੜਾ 229 ਕਰੋੜ ਰੁਪਏ, ਔਰ ਜਿਹੜੀਆਂ ਬਿਲਡਿੰਗ ਸੀਗੀਆਂ ਜਿਹੜੀਆਂ ਬਹੁਤ ਪੁਰਾਣੀਆਂ ਸੀ ਉਹਨਾਂ ਦੀ ਰਿਪੇਅਰ ਕਰਕੇ, ਮੇਜਰ ਰਿਪੇਅਰਸ ਕਰਕੇ, ਉਹਨਾਂ ਨੂੰ ਰੈਨੋਵੇਟ ਕਰਕੇ, ਏਅਰ ਕੰਡੀਸ਼ਨ ਕਰਕੇ, ਇਹ ਬਿਲਕੁਲ ਜਿਹੜਾ ਇੱਕ ਮਾਡਰਨ ਏਅਰ ਕੰਡੀਸ਼ਨ ਕਲੀਨਿਕ ਜਿਹਦੇ ਵਿੱਚ ਡਾਕਟਰ ਵੀ ਹੈ, ਨਰਸਿਸ ਵੀ ਹੈ, ਔਰ ਫਾਰਮਾਸਿਸਟ ਵੀ ਹੈ, ਔਰ ਸਾਰਾ ਡਿਜੀਟਲ ਮਾਡਲ ਹੈ ਸਰ ਇਹ, ਔਰ ਪੂਰਾ ਕੰਪਿਊਟਰਾਈਜ਼ਡ ਹੈ। ਇਹਦੇ ਨਾਲ ਬਹੁਤ ਅੱਗੇ ਵੀ ਮੈਂ ਤੁਹਾਨੂੰ ਹੋਰ ਵੀ ਥੋੜ੍ਹੀ ਇਨਫੋਰਮੇਸ਼ਨ ਸਾਂਝੀ ਕਰੂੰਗਾ। ਸਰ ਇਹਨਾਂ ਦਾ ਜਿਹੜਾ ਆਖਰੀ ਸੱਸਾ ਵੀ, ਇਹਨਾਂ ਕਲੀਨਿਕਾਂ ਵਿੱਚ ਆਮ ਆਦਮੀ ਪਾਰਟੀ ਦੇ ਕਿੰਨੇ ਮੰਤਰੀਆਂ, ਵਿਧਾਇਕਾਂ ਅਤੇ ਹੋਰ ਅਹੁਦੇਦਾਰਾਂ ਨੇ ਇਲਾਜ ਪ੍ਰਾਪਤ ਕੀਤਾ? ਸਰ ਇਹਦੇ ਵਿੱਚ ਮੈਂ ਮਾਨਯੋਗ ਮੈਂਬਰ ਸਾਹਿਬ ਨਾਲ ਗੱਲ ਕਰਦਾ ਕਿ ਇਹਨਾਂ ਨੇ ਪੁੱਛਿਆ ਵੀ ਆਮ ਆਦਮੀ ਪਾਰਟੀ ਦੇ ਕਿੰਨੇ ਮੰਤਰੀਆਂ ਨਾਲ। ਮੈਂ ਮਾਨਯੋਗ ਮੈਂਬਰ ਨੂੰ ਤੁਹਾਡੇ ਮਾਰਫਤ ਦੱਸਣਾ ਚਾਹੁੰਦਾ ਕਿ ਜਿਹੜਾ ਇਹਨਾਂ ਦੇ ਸਾਹਮਣੇ ਆਮ ਆਦਮੀ ਪਾਰਟੀ ਵਾਲੇ ਬੈਠੇ ਆ, ਇਹ ਸਾਰੇ ਹੀ ਆਮ ਆਦਮੀ ਕਲੀਨਿਕਾਂ 'ਚ ਜਾਂਦੇ ਆ ਜੀ, ਇਹ ਸਾਰੇ ਹੀ ਆਮ ਆਦਮੀ ਆ, ਇਹ ਸਾਰੇ ਹੀ ਉੱਥੋਂ ਇਲਾਜ ਕਰਾਉਂਦੇ ਆ ਜੀ, ਐਕਸੈਪਸ਼ਨ ਜਿਹੜਾ ਤੁਹਾਡੇ ਸਰ ਮੈਨੂੰ ਸਰ ਪੂਰਾ ਗੱਲ ਲੈਟ ਹਿਮ ਕੰਪਲੀਟ ਸਰ ਜਿਹੜਾ ਤੁਹਾਡੇ ਸੱਜੇ ਪਾਸੇ ਆ ਜੀ ਬੈਠੇ, ਇੱਕ ਉੱਧਰ ਵੀ ਬੈਠੇ ਆ ਸਾਡੇ ਨਾਲ ਦੇ, ਉਹ ਵੀ ਉੱਥੋਂ ਇਲਾਜ ਕਰਾਉਂਦੇ ਆ, ਇੱਧਰ ਖੱਬੇ ਪਾਸੇ ਖੂੰਜੇ 'ਚ ਬੈਠੇ ਆ, ਇਹ ਵੀ ਆਮ ਆਦਮੀ ਕਲੀਨਿਕ 'ਚੋਂ ਇਲਾਜ ਕਰਾਉਂਦੇ। ਮੈਂ ਖੁਦ ਸਰ ਵਾਹਿਗੁਰੂ ਦੀ ਕਿਰਪਾ ਨਾਲ ਦਵਾਈ ਦੀ ਲੋੜ ਨਹੀਂ ਪਈ, ਬਟ ਮੈਂ BP ਅਕਸਰ ਚੈੱਕ ਕਰਾਉਂਦਾ ਜਦੋਂ ਵੀ ਮੈਂ ਜਾਂਦਾ ਉੱਥੇ। ਅਤੇ ਮੈਂ ਮੈਂਬਰ ਮੈਂ ਜਿਹੜੇ ਸਾਡੇ ਮਾਨਯੋਗ ਮੇਰੇ ਸਾਹਮਣੇ ਸਤਿਕਾਰਯੋਗ ਮੈਂਬਰ ਆ, ਮੈਂ ਇਹਨਾਂ ਨੂੰ ਵੀ ਕਹੂੰਗਾ ਕਿ ਜਦੋਂ ਕਿਤੇ ਲੰਘਦੇ ਵੜਦੇ ਜ਼ਰੂਰ ਜਾਓ, ਇੱਕ ਵਾਰੀ ਦੇਖੋ ਜ਼ਰੂਰ, BP ਚੈੱਕ ਕਰਾ ਲਓ, ਵੈਸੇ ਕੋਈ ਹੋਰ ਆਈਸਾਈਟ ਚੈੱਕ ਕਰਾ ਲਓ, ਕੋਈ ਅਰਜ਼ ਨਹੀਂ ਹੈ, ਮਤਲਬ ਉਹਦੇ 'ਚ ਕੋਈ ਫਾਇਦਾ ਨਹੀਂ। ਸਰ ਇਸ ਤੋਂ ਸਿਵਾਏ
जेडे आम आदमी क्लीनिक है ये विधायकों या मंत्रियों ध्यान च रख के नहीं आम लोगों जे 3 करोड़ लोगों उत्थे सर 80 लाख लोगों ने इलाज कराया जी ये और ये सर जी मैं सर कंकलूड कर रहा जी एक पिछे जे नैरोबी किनिया दे विच एक बहुत वड्डा समिट होया सीगा जी ग्लोबल हैल्थ सप्लाई चेन समिट उहदे विच 85 कंट्रीज ने पार्टीसपेट किया सर पंजाब की एंट्री सी इंडिया तो 85 कंट्रीज विचों पहले नंबर ते आई है जी पहले नंबर ते और इहनूं वैस्ट मॉडल जिहड़ा हैगा लास्ट माइल डिलीवरी ऑफ ड्रग्स इहनूं इह मन्निया गया सर इहनां दी जानकारी वास्ते ते सर एक होर चीज़ है जी ये क्लीनिक पहले दिल्ली चलते सी एक नॉलेज शेयर एग्रीमेंट होया सी दिल्ली सरकार ते पंजाब सरकार दा ये साडे मुख्यमंत्री साहब दी सियाणप सी कि उन्होंने दोबारा तो सारा करन दी बजाए जो उन्होंने तजर्बा सी उन्होंने जिन्ने आम आदमी क्लीनिक 4 साल च खोले सी साडे मुख्यमंत्री साहब ने 1 साल च उन्ने आम आदमी क्लीनिक खोले सी। नेता विरोधी धिर बाजवा साहब मैं मुबारक देना चाहवांगा जी एक फेल्ड केस दे चंगे वकील है बहुत अच्छे वकील ने। हाँ मैं सारों नो पहले अपने मित्र हेल्थ मिनिस्टर साहब नो पूछना चाहना 664 तुसी आम आदमी क्लीनिक खोले मेरे असेंबली हल्के कादियां च किन्ने नहीं मैं क्यों दसना है सवाल मैं इन्हां को पूछे ना तुहानू पता वैसे ता बाजवा साहब पहले दसो तो सही सवाल दे इन्नी वकालत इन्हां ने कर ली ਪੰਜ ਤੁਸੀਂ ਮੈਨੂੰ ਗੱਲ ਦੱਸੋ ਨਹੀਂ ਨਹੀਂ ਐਵਰੇਜ ਨਹੀਂ ਨਹੀਂ ਜਵਾਬ ਤਾਂ ਦੇ ਲੈਂਦੇ ਹੋ ਇਹ ਤੁਸੀਂ ਸ਼ਾਰਟ ਆਫ ਆਨਸਰ ਨਹੀਂ ਨਹੀਂ ਇਹ ਤੁਸੀਂ ਸਵਾਲ ਬਾਜਵਾ ਸਾਹਿਬ ਡਨ ਇਸ ਹੋਮਵਰਕ ਬਾਜਵਾ ਸਾਹਿਬ ਇਸ ਨਾਟ ਡਨ ਇਸ ਹੋਮਵਰਕ ਨਹੀਂ ਨਹੀਂ ਇਹ ਸਵਾਲ ਬਾਕੀ ਵਕਾਲਤਾਂ ਜਿੰਨੀਆਂ ਮਰਜ਼ੀ ਕਰਦੇ ਰਹੋ ਨਹੀਂ ਨਹੀਂ ਇਹ ਮੇਰੀ ਗੱਲ ਤੇ ਸੁਣੋ ਇਹ ਵੱਖਰਾ ਸਵਾਲ ਬਣਦਾ ਜੀ ਨਾ ਵੱਖਰਾ ਸਵਾਲ ਕਿਹੜੀ ਗੱਲ ਦਾ ਜੀ ਹੈ ਟੂ ਬੀ ਪਰਫੈਕਟ ਤੁਸੀਂ ਕੋਈ ਬਾਹਰਲੀ ਪਾਰਲੀਮੈਂਟ ਆਪਣੀ ਪਾਰਲੀਮੈਂਟ ਵੇਖ ਲਓ ਜਿੱਥੇ ਮੰਤਰੀ ਨੂੰ ਸਵਾਲ ਨਹੀਂ ਆਉਂਦਾ ਹੀ ਇਜ਼ ਗਿਵਿੰਗ ਮਾਰਚਿੰਗ ਆਰਡਰਸ ਨਹੀਂ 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 ਯੂ ਕੈਨਟ ਆਸਕ ਅਨਦਰ ਕੁਐਸਚਨ 6 ਮਹੀਨੇ ਬਾਅਦ ਸੈਸ਼ਨ 1 ਮਿੰਟ ਮੰਤਰੀ ਜੀ ਜਵਾਬ ਦੇਣਾ ਚਾਹੁੰਦੇ ਸਵਾਲ ਤੁਹਾਡੇ ਸਾਰੇ ਬੇ ਹੋ ਜਾਂਦੇ ਮੰਤਰੀ ਜੀ ਜਵਾਬ ਦੇਣਾ ਚਾਹੁੰਦੇ ਕੋਈ ਗੱਲ ਕਹਿਣ ਦੀ ਲੋੜ ਜੀ ਮੰਤਰੀ ਜੀ ਜਵਾਬ ਦੇਣਾ ਚਾਹੁੰਦੇ ਤੁਹਾਡਾ ਦੱਸੋ ਮੇਰੇ ਹੱਲ ਜੀ ਜੀ ਉਹੀ ਨਾ ਸਵਾਲ ਪੰਜਾਬ ਦਾ ਸੀ ਸਰ ਮਾਨਯੋਗ ਸਪੀਕਰ ਸਾਹਿਬ ਜੀ ਜੋ ਬਾਜਵਾ ਸਾਹਿਬ ਦਾ ਸਵਾਲ ਹੈ ਜੀ ਸਰ ਮੇਰੇ ਕੋਲ ਜਿਹੜਾ ਡਾਟਾ ਹੈਗਾ ਉਹ ਜ਼ਿਲ੍ਹਾ ਵਾਈਜ਼ ਹੈ ਅਤੇ ਗੁਰਦਾਸਪੁਰ ਦੇ ਵਿੱਚ 35 ਆਮ ਆਦਮੀ ਕਲੀਨਿਕ ਕੰਮ ਕਰ ਰਹੇ ਆ ਜੀ ਸਰ ਕੰਢੀ ਏਰੀਏ ਵਾਸਤੇ ਇਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਹੁਸ਼ਿਆਰਪੁਰ ਗੁਰਦਾਸਪੁਰ ਪਠਾਨਕੋਟ ਦੇ ਵਿੱਚ 70 ਨਵੇਂ ਮਨਜ਼ੂਰ ਕਰਤੇ ਜੀ 70 ਹੋਰ ਕਲੀਨਿਕ ਇਹਨਾਂ ਵਾਸਤੇ ਮਨਜ਼ੂਰ ਕਰਤੇ ਜੀ ਸਰ ਫਿਰ ਵੀ ਦੇਖੋ ਸਰ ਮੈਂ ਤੁਹਾਡੇ ਥਰੂ ਸਾਰੇ ਜਿੰਨੇ ਮੈਂਬਰ ਸਵਾਨ ਆ ਇਹ ਕੁਝ ਹੋਰ ਪੁੱਛਣਾ ਚਾਹੁੰਦੇ ਜੀ ਉਹਦੇ ਨਾਲ ਸੰਬੰਧਿਤ ਹਾਂ ਜੀ ਜੀ ਹਾਂ ਬਾਜਵਾ ਸਾਹਿਬ ਕੋਈ ਇੱਕ ਵੀ ਕਲੀਨਿਕ ਇਹਨਾਂ ਦਾ ਮੇਰੇ ਹਲਕੇ 'ਚ ਲੀਡਰ ਆਫ ਓਪੋਜੀਸ਼ਨ ਦੇ ਹਲਕੇ 'ਚ ਇੱਕ ਕਲੀਨਿਕ ਨਹੀਂ ਔਨ ਦੀ ਐਵਰੇਜ ਮਿਨੀਮਮ 5-1 ਅਸੈਂਬਲੀ ਹਲਕੇ 'ਚ ਆਉਣੇ ਚਾਹੀਦੇ ਜੇ ਅਸੀਂ ਐਵਰੇਜ 117 ਹਲਕਿਆਂ ਦੀ ਕੱਢ ਲਈ ਇੱਕ ਵੀ ਹੈ ਨਹੀਂ ਇਹ ਪਹਿਲਾਂ ਮੈਨੂੰ ਮਿਲਦੀ ਕੀ ਲੋੜ ਇਹਨਾਂ ਨੂੰ ਚਲੋ ਮੈਨੂੰ ਦੱਸੋ ਮੈਨੂੰ ਬਾਜਵਾ ਸਾਹਿਬ ਇਸ ਬੀਨ ਮੈਂ ਸਵਾਲ ਪੁੱਛੋ ਬਾਈ ਸ਼ੁਡ ਆਈ ਮੀਟ ਹਿਮ ਬਾਜਵਾ ਜੀ ਇੱਕ ਮਿੰਟ ਸਵਾਲ ਪੁੱਛ ਲਓ ਨਾ ਜੀ ਅਗਲਾ ਸਵਾਲ ਪੁੱਛੋ ਸਵਾਲ ਪੁੱਛੋ ਨੰਬਰ 2 ਇੱਕ ਮਿੰਟ ਤੁਸੀਂ ਕਹਿੰਦੇ ਹੋ ਇੱਕ ਸਿੰਗਲ ਜਿਹੜੇ ਪੁਰਾਣੇ ਹਸਪਤਾਲ ਨੇ ਇਫੈਕਟ ਨਹੀਂ ਹੋਏ ਸਾਡੇ ਕਿਸੇ ਪੁਰਾਣੇ ਹਸਪੀਟਲ ਕਾਦੀਆਂ ਧਾਰੀਵਾਲ ਕਾਨੂੰਵਾਲ ਪੈਣੀ ਮੀਏ ਕਾ ਕੋਈ ਡਾਕਟਰ ਨਹੀਂ ਕੋਈ ਸਟਾਫ ਨਹੀਂ ਕੋਈ ਦਵਾਈ ਨਹੀਂ ਕੋਈ ਮਸ਼ੀਨ ਨਹੀਂ ਤੁਸੀਂ ਕਹਿੰਦੇ ਇਫੈਕਟ ਨਹੀਂ ਹੋਇਆ ਜੀ ਇੱਕ ਵੀ ਤੁਸੀਂ ਸਾਰਾ ਸਿਸਟਮ ਚੱਲਦਾ ਚੌੜ ਕਰਤਾ ਆ ਨਵਾਂ ਕੰਮ ਆਰੰਭਤਾ ਤੁਸੀਂ ਸਵਾਲ ਪੁੱਛ ਲਓ ਸਾਰਾ ਸਵਾਲ ਹੀ ਹੋਰ ਕੀ ਦੱਸ ਰਹੇ ਇਹ ਸਵਾਲ ਨਹੀਂ ਹੈ ਸਾਰਾ ਕੰਮ ਚੌੜ ਇਟਸ ਅ ਕੰਪਲੀਟ ਫੇਲ ਹੀ ਇਜ਼ ਐਡਵੋਕੇਟ ਫਾਰ ਅ ਡੈਡ ਕੇਸ ਹੀ ਇਜ਼ ਅ ਫਲੋਗਿੰਗ ਅ ਡੈਡ ਹਾਰਸ ਚਲੋ ਬਾਜਵਾ ਸਾਹਿਬ ਅੱਛਾ ਅਗਲੀ ਤੀਜੀ ਗੱਲ ਇੱਕ ਮਿੰਟ ਨਹੀਂ ਨਹੀਂ ਇਹ ਮੈਨੂੰ ਅਸ਼ੋਰੈਂਸ ਦਿਓ ਡਾਕਟਰ ਸਾਹਿਬ ਯੂ ਆਰ ਅ ਵੈਰੀ ਗੁੱਡ ਮਿਨਿਸਟਰ ਮੈਂ ਤੁਹਾਡੀ ਇੱਜ਼ਤ ਕਦਰ ਕਰਨਾ ਮੈਨੂੰ ਔਨ ਦੀ ਫਲੋਰ ਆਫ ਦੀ ਹਾਊਸ ਅਸ਼ੋਰ ਕਰੋ ਕਿ ਮੇਰੇ ਹਲਕੇ 'ਚ ਘੱਟੋ ਘੱਟ ਮੇਰੇ 'ਚ ਬਾਕੀਆਂ ਦੀ ਤਾਂ ਛੱਡ ਲਈਏ ਕਦੋਂ ਤੱਕ ਤੁਸੀਂ ਡਾਕਟਰਸ ਸਟਾਫ ਇਕੁਇਪਮੈਂਟ ਤੇ ਮੈਡੀਸਨ ਕਦੋਂ ਤੱਕ ਪੂਰੀਆਂ ਕਰ ਦੋ ਜੀ ਮੰਤਰੀ ਐਂਡ ਆਈ ਹੈਵ ਸਪੋਕਨ ਠੀਕ ਮੰਤਰੀ ਜੀ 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 ਮੰਤਰੀ ਜੀ ਸਰ ਪਹਿਲੀ ਗੱਲ ਤਾਂ ਮੈਂ ਬਾਜਵਾ ਸਾਹਿਬ ਨੂੰ ਅਸ਼ੋਰ ਕਰਦਾ ਜੀ ਔਰ ਕਿਉਂਕਿ ਪ੍ਰਧਾਨ ਜੀ ਨੇ ਵੀ ਸਵਾਲ ਪੁੱਛਿਆ ਸੀਗਾ
ਇਹ ਜਿਹੜੀਆਂ ਪਾਰਲੀਮੈਂਟ ਦੀਆਂ ਇਲੈਕਸ਼ਨ ਹੋਣੀਆਂ ਉਹਦੇ ਵਿੱਚ ਕੋਰਟ ਲੱਗਣ ਤੋਂ ਪਹਿਲਾਂ ਇਹਨਾਂ ਦੇ ਸਾਰੇ ਜਿਹੜੇ ਇਹਨਾਂ ਨੇ ਕਹੇ ਸਬ ਡਿਵੀਜ਼ਨ ਹੋਸਪਿਟਲ ਜਿੰਨੇ ਵੀ ਇਹਨਾਂ ਦੇ ਹਸਪਤਾਲ ਉਹਨਾਂ 'ਚੋਂ ਐਕਸਰੇ ਮਸ਼ੀਨਾਂ ਵੀ ਲਾ ਦਾਂਗੇ ਅਤੇ ਦਵਾਈਆਂ ਵੀ ਪਹੁੰਚਾ ਦਾਂਗੇ। ਸਰ ਜਿਹੜਾ ਆਮ ਆਦਮੀ ਕਲੀਨਿਕ ਦਾ ਹੈਗਾ ਜੀ ਸਰ ਅੱਛਾ ਠੀਕ ਹੈ ਸਰ ਪੂਰੀ ਲੈ ਲਓ ਇੰਸ਼ੋਰੈਂਸ ਹੁਣ ਹੋਰ ਵੀ ਲੈ ਲਓ ਥੋੜ੍ਹੀ ਜਿਹੀ ਚਲੋ ਆਪਾਂ ਬਾਜਵਾ ਸਾਹਿਬ ਚਲੋ ਆਪਾਂ ਹੁਣ ਸਮਾਂ ਠੀਕ ਹੈ ਬਾਜਵਾ ਸਾਹਿਬ ਹੁਣ ਬੈਠੋ ਤੁਸੀਂ ਸਪੀਕਰ ਸਾਹਿਬ ਮੰਤਰੀ ਜੀ ਸਪੀਕਰ ਸਾਹਿਬ ਮੰਤਰੀ ਜੀ ਕੋ ਕਹਿਣਾ ਚਾਹੁੰਦੇ ਮੰਤਰੀ ਜੀ ਠੀਕ ਹੈ ਮੰਤਰੀ ਜੀ ਜਵਾਬ ਦਿਓ ਜੀ ਮੰਤਰੀ ਜੀ ਜਵਾਬ ਦੇਣਗੇ ਮੈਂ ਤੁਹਾਡੇ ਥਰੂ ਮਾਨਯੋਗ ਬਾਜਵਾ ਸਾਹਿਬ ਨੂੰ ਬੇਨਤੀ ਕਰਦਾ ਬੈਠੋ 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 ਤੁਸੀਂ ਬੈਠੋ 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 ਮੈਂ ਤਾਂ ਕਹਿੰਦਾ ਮੈਂ ਮੰਤਰੀ ਜੀ ਬੋਲ ਰਹੇ ਜਦੋਂ ਚੇਤਨ ਜੀ ਬੈਠੋ ਤੁਸੀਂ ਚੇਤਨ ਜੀ ਬੈਠੋ ਤੁਸੀਂ ਹਾਂਜੀ ਮੰਤਰੀ ਜੀ ਬੋਲੋ ਜੀ ਹਾਂਜੀ ਬੋਲੋ ਜੀ ਮੰਤਰੀ ਜੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਮਾਨਯੋਗ ਸਪੀਕਰ ਸਾਹਿਬ ਬਾਜਵਾ ਸਾਹਿਬ ਜੋ ਇਹਨਾਂ ਦਾ ਅਹੁਦਾ ਹੈ ਉਹ ਇਹਨਾਂ ਦਾ 117 ਅਸੈਂਬਲੀ ਸੈਗਮੈਂਟ ਨਾਲ ਸੰਬੰਧ ਹੈ ਸਾਡੇ ਮੁੱਖ ਮੰਤਰੀ ਸਾਹਿਬ ਅਲੱਗ ਸੋਚਦੇ ਆ ਜੀ ਉਹ 117 ਅਸੈਂਬਲੀ ਸੈਗਮੈਂਟ ਦੇ ਉਹਨਾਂ ਨੇ ਮੈਨੂੰ ਕਿਹਾ ਕਿ ਡਾਕਟਰ ਸਾਹਿਬ ਜਿੰਨੇ ਸਰਕਾਰੀ ਹਸਪਤਾਲ ਹੈ ਬਜਟ ਦੀ ਕੋਈ ਪਰਵਾਹ ਨਹੀਂ ਕਰਨੀ ਪੈਸੇ ਮੈਂ ਦੇਵਾਂਗਾ ਉਹਨਾਂ ਨੇ ਸਾਨੂੰ ਦਵਾਈਆਂ ਵਾਸਤੇ ਪੈਸੇ ਦੇ ਦਿੱਤੇ ਅਸੀਂ ਦਵਾਈਆਂ ਖਰੀਦ ਰਹੇ ਹਾਂ ਤੁਹਾਡੇ ਸਾਰੇ ਇਲਾਕੇ 'ਚ ਪਹੁੰਚਾਵਾਂਗੇ ਸਰ ਥੈਂਕ ਯੂ ਔਰ ਉਸ ਤੋਂ ਸਿਵਾਏ ਐਕਸਰੇ ਮਸ਼ੀਨਾਂ ਲਾਵਾਂਗੇ ਤੁਹਾਡੇ ਸਰ ਜਿਹੜੇ ਤੁਹਾਡੇ ਮੁਹੱਲਾ ਕਲੀਨਿਕ ਹੈ ਤੁਸੀਂ ਆਪਣੀ ਰਿਕੁਆਇਰਮੈਂਟ ਡਿਸਟ੍ਰਿਕਟ ਹੈਲਥ ਕਮੇਟੀਜ਼ ਬਣਾਈਆਂ ਹੋਈਆਂ ਜੀ ਮੈਂ ਬਾਕੀ ਦੇ ਸਾਰੇ ਮੈਂਬਰ ਸਭਾ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਆਪਣੀ ਲਿਸਟ ਬਣਾ ਕੇ ਕਿ ਇੱਥੇ ਇੱਥੇ ਆਮ ਆਦਮੀ ਕਲੀਨਿਕ ਚਾਹੀਦੇ ਆ ਤੁਸੀਂ ਲਿਸਟ ਤਾਂ ਦਿਓ ਸਰ ਦੱਸੋ ਤਾਂ ਸਹੀ ਮਿਲੋ ਤਾਂ ਸਹੀ ਗੱਲ ਤਾਂ ਕਰੋ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਆ ਕਿ ਪਹਿਲਾਂ ਇਹਨਾਂ ਦੇ ਖੋਲੋ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਪਹਿਲੇ ਇਹਨਾਂ ਦੇ ਖੋਲੋ ਥੈਂਕ ਯੂ ਜੀ ਥੈਂਕ ਯੂ ਰਾਜਾ ਜੀ ਹੋ ਗਿਆ ਜੀ ਰਾਜਾ ਜੀ ਰਾਜਾ ਵੜਿੰਗ ਰਾਜਾ ਵੜਿੰਗ ਰਾਜਾ ਵੜਿੰਗ ਜੀ ਸਪੀਕਰ ਸਾਹਿਬ ਸਪੀਕਰ ਸਾਹਿਬ ਬਹੁਤ ਹੀ ਮੈਂ ਤੁਹਾਡੀ ਮਾਰਫਤ ਮੰਤਰੀ ਸਾਹਿਬ ਨੂੰ ਪੁੱਛਣਾ ਚਾਹਾਂਗਾ ਨਾਲ ਥੋੜ੍ਹੇ ਜਿਹੇ ਅੰਕੜੇ ਵੀ ਦੱਸਣਾ ਚਾਹਾਂਗਾ ਔਰ ਆਈ ਫੀਲ ਦੈਟ ਇਹ ਜਿਹੜੇ ਮੰਤਰੀ ਸਾਹਿਬ ਨੇ ਜਦੋਂ ਇਹਨਾਂ ਨੇ ਪਿਛਲੀ ਵਾਰੀ ਵਿਧਾਨ ਸਭਾ 'ਚ ਅੱਜ ਤੋਂ ਤਕਰੀਬਨ 11 ਮਹੀਨੇ ਪਹਿਲਾਂ ਮੈਂ ਇੱਕ ਸਵਾਲ ਪੁੱਛਿਆ ਸੀ ਗਿੱਦੜਬਾਹਾ ਹੋਸਪਿਟਲ ਦਾ ਬਿਕੋਜ਼ ਗਿੱਦੜਬਾਹਾ ਹੋਸਪਿਟਲ ਪੰਜਾਬ ਦਾ ਨੰਬਰ 1 ਹੋਸਪਿਟਲ ਸੀਗਾ ਲਾਸਟ ਗਵਰਨਮੈਂਟ ਦੇ ਵਿੱਚ ਕਾਇਆ ਕਲਪ ਦੇ ਤਹਿਤ ਕੇਂਦਰ ਸਰਕਾਰ ਨੇ ਸਾਨੂੰ 15 ਲੱਖ ਰੁਪਏ ਦਾ ਅਵਾਰਡ ਦਿੱਤਾ ਸੀ ਦਿਸ ਇਜ਼ ਅ ਅਵਾਰਡ ਕਾਪੀ ਐਂਡ ਦਾ ਹੋਸਪਿਟਲ ਫੋਟੋਗ੍ਰਾਫ ਸੋ ਬੈਸਟ ਹੋਸਪਿਟਲ ਆਫ ਦਾ ਸਬ ਡਿਵੀਜ਼ਨ ਜਿੱਥੇ ਕਿ 100 ਬੈਡਡ ਹੈ ਇਹਨਾਂ ਨੇ ਕਹਿਤਾ ਮੈਂ ਕਹਿੰਦਾ ਕਿ ਇਹ ਮਜ਼ਾਕ ਵਾਲੀ ਗੱਲ ਨਹੀਂ ਹੈ ਅਸੀਂ ਇੱਕ ਦੂਜੇ ਨੂੰ ਕਰੀਏ ਔਨ ਹੈਲਥ ਸਿਸਟਮ ਕਿਉਂਕਿ ਲੋਕਾਂ ਦੀ ਸਿਹਤ ਨਾਲ ਜੁੜਿਆ ਹੋਇਆ ਮਾਮਲਾ ਹੈ ਇਹਨਾਂ ਨੇ ਠੀਕ ਕਿਹਾ 664 ਆਮ ਆਦਮੀ ਕਲੀਨਿਕ ਖੁੱਲ੍ਹ ਗਏ ਨੇ ਥੈਂਕ ਯੂ ਸੋ ਮੱਚ ਤੁਸੀਂ ਤਾੜੀਆਂ ਮਾਰੀਆਂ ਨੋ ਪ੍ਰੋਬਲਮ ਤੁਸੀਂ ਕੌਣ ਗਏ ਕੌਣ ਨਹੀਂ ਗਏ ਕੋਈ ਦਿੱਕਤ ਨਹੀਂ ਤੁਸੀਂ ਉਹਨਾਂ 'ਤੇ 229 ਕਰੋੜ ਰੁਪਇਆ ਲਾ ਦਿੱਤਾ ਮੈਂ ਇਸ ਹੋਸਪਿਟਲ ਨੂੰ ਬੈਸਟ ਹੋਸਪਿਟਲ ਬਣਾਉਣ ਵਾਸਤੇ ਤਕਰੀਬਨ 1.5 ਕਰੋੜ ਰੁਪਇਆ ਲਾਇਆ ਸੀ ਐਂਡ ਯੂ ਕੈਨ ਚੈੱਕ ਦਾ ਰਿਕਾਰਡ ਆਫ ਦੈਟ ਹੋਸਪਿਟਲ ਇਫ ਯੂ ਵਾਂਟ ਦੈਟ ਯੂ ਆਰ ਅ ਕੈਬਨਿਟ ਮਿਨਿਸਟਰ ਸੋ ਪੁੱਛ ਲਓ 1.5 ਕਰੋੜ ਨਾਲ ਮੇਰਾ ਹਸਪਤਾਲ ਪੰਜਾਬ ਦਾ ਨੰਬਰ 1 ਹਸਪਤਾਲ ਬਣ ਗਿਆ ਹੁਣ ਮਜ਼ਾਕ ਕਿੱਥੇ ਹੋ ਰਿਹਾ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਪੰਜਾਬ ਦੇ ਅੰਦਰ 13,500 ਪਿੰਡ ਹੈਗਾ ਤੁਸੀਂ ਕਾਦੀਆਂ ਦੀ ਗੱਲ ਕੀਤੀ ਅੱਜ ਇਹਨਾਂ ਕੋਲ 1217 ਦਿਨ ਬਾਕੀ ਰਹਿ ਗਏ 20 ਮਹੀਨੇ ਤੁਹਾਡੇ ਬੀਤ ਚੁੱਕੇ ਅਗਰ ਰੋਜ਼ਾਨਾ 1 ਮੁਹੱਲਾ ਕਲੀਨਿਕ ਖੋਲੋਗੇ
राइट वन महला क्लीनिक इन वन विलेज एवरी डे तो तुसी 1217 महला क्लीनिक खोल सकते हो जानी कि यू प्रोमिस दैट कि असी हर पिंड च महला क्लीनिक खोलांगे वो पूरा नहीं होना चलो वो छोड़ो राजा जी मेरी मेरी एक बेनती है मेरी एक बेनती है मैं की पूछना चाहना सर एक मिनट जिथे आप किसी नु ताने मेने नहीं दे रहे आप हेल्प सर ताने दी नहीं सर गल ये है सर आप यह डिबेट नहीं यह क्वेश्चन आंसर है मोहल्ला क्लीनिक ਨਾਲ ਸੰਬੰਧਿਤ ਕੋਈ ਕੁਐਸਚਨ ਹੈ ਤੁਹਾਡੇ ਕੋਲ ਕੋਈ ਗੱਲ ਹੈ ਤਾਂ ਕਰ ਲਓ ਨਹੀਂ ਮੈਂ ਅਗਲੇ ਤੇ ਚੱਲਿਆ ਜੀ ਮੇਰੀ ਐ ਨਾ ਕਰੋ ਹੈਲਥ ਦਾ ਮੈਂ ਕੋਈ ਮੈਨੂੰ ਪਤਾ ਹੈ ਬਲਬੀਰ ਜੀ ਮੈਨੂੰ ਉਮੀਦ ਹੈ ਕਿ ਇਹ ਹੱਲ ਕਰ ਦੇਣਗੇ ਔਰ ਸਰਕਾਰ ਤੋਂ ਉਮੀਦ ਹੈ ਕਰੋ ਕੁਛ 21% ਡੇਂਗੂ ਦਾ ਰੇਟ ਵਧ ਗਿਆ ਡੇਂਗੂ ਰੇਸ਼ੋ ਵਧੀ ਸਰ ਇਸ ਵਾਰੀ ਪਰਸੈਂਟੇਜ ਪਿਛਲੇ ਸਾਲ ਨਾਲੋਂ ਮੇਰੇ 5 ਬੰਦੇ ਮਰ ਗਏ ਮੇਰੀ ਗੱਲ ਤਾਂ ਸੁਣ ਲਓ ਸਰ ਜੇ ਸੁਣਨਾ ਨਹੀਂ ਤਾਂ ਆ ਲੱਗਿਆ ਨੋ ਐਕਸਪਰਟ ਡੇਂਗੂ ਦਾ ਸਾਡੇ ਕੋਲੇ ਸਰ ਸਬ ਡਿਵੀਜ਼ਨ ਤੇ 117 ਹਸਪਤਾਲ ਹੈ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਔਰ ਤੁਹਾਨੂੰ ਪੁੱਛਣਾ ਚਾਹਣਾ ਹੈ ਕਿ ਕਿਰਪਾ ਕਰਕੇ ਮਹੱਲਾ ਕਲੀਨਿਕ ਤਾਂ 13,500 ਨਹੀਂ ਖੁੱਲਣੇ ਕੀ ਕੋਈ ਮੰਤਰੀ ਸਾਹਿਬ ਐਸੀ ਤਜਵੀਜ਼ ਹੈਗੀ ਆ ਕਿ ਜਿਹੜੇ ਸਬ ਡਿਵੀਜ਼ਨ ਲੈਵਲ ਦੇ ਹਸਪੀਟਲ ਹੈਗੇ ਨੇ 100-100 ਬੈਡਡ ਹਰ ਵਿਧਾਨ ਸਭਾ ਚ ਕੀ ਉਹਨਾਂ ਤੇ ਕੋਈ 2-2 ਕਰੋੜ ਰੁਪਇਆ ਲਾਉਣ ਦੀ ਤਜਵੀਜ਼ ਤੇ ਤੁਸੀਂ ਕਿਹਾ ਸੀ ਡਾਕਟਰ ਮੈਂ ਸਾਲ ਚ ਰਾਜਾ ਜੀ ਪੂਰੇ ਕਰ ਦੂੰਗਾ ਫਲੋਰ ਆਫ ਦੀ ਹਾਊਸ ਤੇ ਅੱਜ ਤੁਸੀਂ ਹੁਣ ਕਹਿ ਰਹੇ ਹੋ ਵੀ ਮੈਨੂੰ 7 ਮਹੀਨੇ ਹੋਰ ਦੇ ਦਿਓ ਜਦੋਂ ਕੋਡ ਲੱਗ ਗਿਆ ਉਦੋਂ ਮੈਂ ਕਰ ਦੂੰਗਾ ਵਾਟ ਇਸ ਦਿਸ ਸੀ ਕਿਦੋਂ ਤੱਕ ਤੁਸੀਂ ਡਾਕਟਰ ਪੂਰੇ ਕਰ ਦਿਓਗੇ ਇਹਨਾਂ ਹਸਪਤਾਲਾਂ ਚ ਮੇਰੇ ਹਸਪੀਟਲ ਚ ਵੀ ਅੱਜ ਇੱਕ ਹੀ ਡਾਕਟਰ ਹੈ ਔਰ ਹਰ ਡਾਕਟਰ ਸਰ ਇਹ ਹਾਲਾਤ ਹੈ ਮਾਨਸਾ ਚ ਠੀਕ ਹੈ ਜੀ ਮਾਨਸਾ ਚ ਠੀਕ ਹੈ ਬੈਠੋ ਮੰਤਰੀ ਜੀ ਜਵਾਬ ਦਿਓ ਇਹਨਾਂ ਦਾ ਬੈਠੋ ਰਾਜਾ ਜੀ ਬੈਠੋ बैठो जी जी मंत्री जी सर सबनों थोड़ा जा कई बार पिछे झाती मारनी पैंदी है मैं चैलेंज करदा जी पिछले 30 साल दे विच जे इन्होंने 664 नहीं जे 164 खोले 10 दिन कितने खोले बंद किए इन्होंने खोले नहीं अच्छी शुरुआत तो की है सर अच्छी शुरुआत तो की है जी ठीक है जी आ गया डिस्पेंसरियां तो खोलनिया सी सर दूजी गल सर सर इन्होंने बैठो राजा जी आपको क्वेश्चन आर चला लिए इन्होंने सर चलो जी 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 इन्होंने सर गिद्दड़बाहे की गल की है जी गिद्दड़बाहे दे विच सब डिवीजन हॉस्पिटल है सब डिवीजन हॉस्पिटल डिस्ट्रिक्ट हॉस्पिटल कम्यूनिटी हेल्थ सेंटर यह तीनों ही सेकेंडरी केयर चाहते हैं ਇਹਦੇ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 550 ਕਰੋੜ ਰੁਪਏ ਦਾ ਬਜਟ ਦਿੱਤਾ 550 ਕਰੋੜ ਰੁਪਏ ਦਾ ਬਜਟ ਦਿੱਤਾ ਪ੍ਰਾਇਮਰੀ ਕੇਅਰ ਦੇ ਵਿੱਚ ਅਸੀਂ ਚਲੋ ਠੀਕ ਹੈ ਜੀ ਸਰ ਅਸੀਂ ਪ੍ਰਾਇਮਰੀ ਕੇਅਰ ਦੇ ਵਿੱਚ ਮੈਂ ਮਾਨਯੋਗ ਮੈਂਬਰ ਸਾਹਿਬਾਨ ਨੂੰ ਕਹਿੰਦਾ ਇਹ ਸਾਹਮਣੇ ਬੈਠੇ ਆ ਜੀ ਆਪਣੀ ਲਿਸਟ ਬਣਾ ਕੇ ਦਿਓ ਵੀ ਇੰਨੇ ਆਮ ਆਦਮੀ ਕਲੀਨਿਕ ਚਾਹੀਦੇ ਖੋਲ ਦਾਂਗੇ ਥੈਂਕ ਯੂ ਮੈਂ ਬਣਾ ਦੂੰਗਾ ਹੋ ਗਿਆ ਜੀ ਹੋ ਗਿਆ ਮੰਤਰੀ ਜੀ ਬੈਠੋ ਸਰ ਦੂਜੀ ਗੱਲ ਇਹ ਹੈ ਅਸੀਂ ਵਾਅਦੇ ਤਾਂ ਥੋੜੇ ਭੱਜੇ ਆ ਆਪਾਂ ਅਗਲੇ ਕੁਐਸਚਨ ਤੇ ਚੱਲੀਏ ਆਪਣਾ ਸ਼੍ਰੀ ਡਾਕਟਰ ਬਲਵੀਰ ਜੀ ਤੁਸੀਂ ਬੈਠੋ ਪਲੀਜ਼ ਸਰ ਮੇਰਾ ਜਿਹੜਾ ਕੰਮ ਹੈ ਸਰ ਇੱਕ ਮਿੰਟ ਡਾਕਟਰ ਸਾਹਿਬ ਬੈਠੋ ਸਰ ਜਿਹੜਾ ਮੈਂ ਜੇ ਇੱਥੇ ਜੇ ਇੱਕ ਮੰਤਰੀ ਇੱਕ MLA ਇਹ ਉੱਠ ਕੇ ਖੜਾ ਹੋ ਕੇ ਕਵੇ ਕਿ ਮੇਰਾ ਹਸਪਤਾਲ ਪੰਜਾਬ 'ਚ ਬੈਸ ਸੀ ਤਾਂ ਮੈਂ ਸਮਝਦਾ ਕਿ ਮੈਂ ਆਪਣੀ ਜੌਬ ਨੂੰ ਇੱਕ ਐਜ਼ ਏ ਹੈਲਥ ਮਿਨਿਸਟਰ ਜਸਟੀਫਾਈ ਨਹੀਂ ਕਰੂੰਗਾ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਦੀ ਜੋ ਸੋਚ ਹੈ ਮੈਂ 23 ਜ਼ਿਲ੍ਹਾ ਹਸਪਤਾਲ 41 ਸਬ ਡਿਵੀਜ਼ਨ ਹਸਪਿਟਲ ਔਰ 161 ਕਮਿਊਨਿਟੀ ਹੈਲਥ ਸੈਂਟਰ ਸਾਰੇ ਕਲਾਸ ਕਰੂੰਗਾ ਥੈਂਕ ਯੂ ਹੁਣ ਮੈਂ ਡਾਕਟਰਾਂ ਦੀ ਗੱਲ ਕਰਦਾ ਸਰ ਹੁਣ ਮੈਂ ਡਾਕਟਰਾਂ ਦੀ ਗੱਲ ਕਰਦਾ ਇਹ ਕਹਿੰਦੇ ਸਾਡੇ ਕੋਲ ਡਾਕਟਰ ਨਹੀਂ ਹੈ ਸਰ ਅਸੀਂ ਹਰ ਸਾਲ 300 ਡਾਕਟਰਾਂ ਨੂੰ ਡਾਕਟਰ ਸਾਹਿਬ PG ਕਰਾਉਂਦੇ ਆ ਪੋਸਟ ਗ੍ਰੈਜੂਏਸ਼ਨ ਕਰਾਉਂਦੇ ਆ ਸਪੈਸ਼ਲਿਸਟ ਬਣਾਉਂਦੇ ਆ ਪ੍ਰਸ਼ਨ ਕਾਲ ਖਤਮ ਹੁੰਦਾ ਹੈ ਬਾਕੀ ਰਹਿੰਦੇ ਪ੍ਰਸ਼ਨ ਪੰਜਾਬ ਵਿਧਾਨ ਸਭਾ ਦੀ ਕਾਰਜਵਿਧੀ ਅਤੇ ਕਾਰਜ ਸੰਚਾਲਨ ਨਿਯਮਾਵਲੀ ਦੇ ਨਿਯਮ 38 ਅਧੀਨ ਉੱਤਰ ਦਿੱਤੇ ਗਏ ਸਮਝੇ ਜਾਣ
ਹੁਣ ਅਸੀਂ ਏਜੰਡੇ ਦੀ ਅਗਲੀ ਆਈਟਮ ਲਵਾਂਗੇ। ਐਲਾਨ ਪੰਜਾਬ ਵਿਧਾਨ ਸਭਾ ਦੀ ਕਾਰਜਵਿਧੀ ਅਤੇ ਕਾਰਜ ਸੰਚਾਲਨ ਨਿਯਮਾਵਲੀ ਦੇ ਨਿਯਮ 13(1) ਅਧੀਨ ਮੈਂ ਹੇਠ ਲਿਖੇ ਮੈਂਬਰਾਂ ਨੂੰ ਸਭਾਪਤੀ ਨਾਮਾਵਲੀ ਲਈ ਨਾਮਜ਼ਦ ਕਰਦਾ ਹਾਂ। ਸ਼੍ਰੀ ਬੁੱਧਰਾਮ MLA, ਸਰਦਾਰ ਪ੍ਰਗਟ ਸਿੰਘ MLA, ਸਰਦਾਰ ਕੁਲਵੰਤ ਸਿੰਘ ਪੰਡੋਰੀ MLA, ਸਰਦਾਰ ਮਨਪ੍ਰੀਤ ਸਿੰਘ ਇਆਲੀ MLA। ਸਕੱਤਰ ਦੁਆਰਾ ਐਲਾਨ। ਸ਼੍ਰੀਮਾਨ ਜੀ, ਮੈਂ 16ਵੀਂ ਪੰਜਾਬ ਵਿਧਾਨ ਸਭਾ ਦੇ ਚੌਥੇ ਸਮਾਗਮ ਦੌਰਾਨ ਪਾਸ ਕੀਤੇ ਗਏ ਬਿੱਲਾਂ, ਜਿਨ੍ਹਾਂ 'ਤੇ ਰਾਜਪਾਲ ਜੀ ਨੇ ਆਪਣੀ ਸਹਿਮਤੀ ਦੇ ਦਿੱਤੀ ਹੈ, ਦਾ ਵੇਰਵਾ ਸਦਨ ਦੀ ਮੇਜ਼ 'ਤੇ ਰੱਖਦਾ ਹਾਂ। ਜੀਰੋ ਆਵਰ ਜੀ ਬਾਜਵਾ ਸਾਹਿਬ। ਸਰ, ਮੈਂ ਇੱਕ ਇੰਪੋਰਟੈਂਟ ਇੱਥੇ ਸਟੇਟਮੈਂਟ ਪੜ੍ਹਨਾ ਚਾਹੁੰਦਾ, ਜੇ ਇਜਾਜ਼ਤ ਦਿਓ ਤਾਂ ਕੈਨ ਆਈ ਰੀਡ ਇਟ? ਜੀ। ਸਰ, ਇਹ ਸਦਨ ਕੇਂਦਰੀ ਖੇਤੀਬਾੜੀ ਮੰਤਰੀ ਵੱਲੋਂ 9 ਦਸੰਬਰ 2021 ਨੂੰ ਲਿਖੇ ਪੱਤਰ ਵਿੱਚ ਕੀਤੇ ਵਾਅਦਿਆਂ ਨੂੰ ਪੂਰਾ ਨਾ ਕਰਨ 'ਚ ਡੂੰਘੀ ਚਿੰਤਾ ਜ਼ਾਹਰ ਕਰਦਾ ਹੈ। ਭਾਰਤ ਦੇ ਕਿਸਾਨ ਭਾਈਚਾਰੇ, ਖਾਸ ਕਰਕੇ ਉੱਤਰ ਪ੍ਰਦੇਸ਼, ਉੱਤਰਾਖੰਡ, ਹਿਮਾਚਲ ਪ੍ਰਦੇਸ਼, ਹਰਿਆਣਾ ਅਤੇ ਪੰਜਾਬ ਰਾਜਾਂ ਵਿੱਚ ਇੱਕ ਸਮਝੌਤਾ ਹੋਇਆ ਸੀ। ਹਾਲਾਂਕਿ ਪੰਜਾਬ ਦਾ ਸਪਸ਼ਟ ਤੌਰ 'ਤੇ ਜ਼ਿਕਰ ਨਹੀਂ ਕੀਤਾ ਗਿਆ, ਪਰ ਅੰਦੋਲਨ ਦੀ ਅਗਵਾਈ ਮੁੱਖ ਤੌਰ 'ਤੇ ਪੰਜਾਬ ਦੇ ਕਿਸਾਨਾਂ ਨੇ ਕੀਤੀ ਸੀ ਅਤੇ ਸੰਯੁਕਤ ਕਿਸਾਨ ਮੋਰਚਾ SKM ਦੇ ਬੈਨਰ ਹੇਠ ਰਾਸ਼ਟਰੀ ਮਹੱਤਤਾ ਪ੍ਰਾਪਤ ਕੀਤੀ ਸੀ। ਸੈਂਟਰ ਗਵਰਨਮੈਂਟ ਦੀ ਇਹ ਸਰ ਵਚਨਬੱਧਤਾ ਸੀ ਕਿ ਖੇਤੀਬਾੜੀ ਉਤਪਾਦਨਾਂ ਲਈ ਘੱਟੋ ਘੱਟ ਸਮਰਥਨ ਮੁੱਲ MSP ਜਿਹੜੀ ਹੈ ਬਾਰੇ ਫੈਸਲਾ ਲੈਣ ਅਤੇ ਉਹਨੂੰ ਲੀਗਲ ਤੌਰ 'ਤੇ ਕਰਨ ਵਾਸਤੇ ਅਸੀਂ ਸੰਯੁਕਤ ਕਿਸਾਨ ਮੋਰਚਾ, ਭਾਰਤੀ ਸਰਕਾਰ, ਰਾਜ ਸਰਕਾਰਾਂ ਅਤੇ ਖੇਤੀਬਾੜੀ ਮਾਹਰਾਂ ਦੀ ਨੁਮਾਇੰਦਿਆਂ ਦੀ ਇੱਕ ਕਮੇਟੀ ਦੀ ਸਥਾਪਨਾ ਕਰਾਂਗੇ। ਜਦੋਂ ਤੱਕ ਇਹ ਫੈਸਲਾ ਨਹੀਂ ਕੀਤਾ ਜਾਂਦਾ, ਮੌਜੂਦਾ MSP ਲਾਗੂ ਰਹੇਗੀ। ਨੰਬਰ 2, ਉੱਤਰ ਪ੍ਰਦੇਸ਼, ਉੱਤਰਾਖੰਡ, ਹਿਮਾਚਲ ਪ੍ਰਦੇਸ਼, ਮੱਧ ਪ੍ਰਦੇਸ਼ ਅਤੇ ਹਰਿਆਣਾ ਰਾਜਾਂ ਨੇ ਮੋਰਚੇ ਦੇ ਭਾਗੀਦਾਰਾਂ ਵਿਰੁੱਧ ਕੇਸ ਦਾਇਰ ਕੀਤੇ ਸਨ। ਇਹਨਾਂ ਰਾਜਾਂ ਦੀ ਸਹਿਮਤੀ ਨਾਲ ਭਾਰਤ ਸਰਕਾਰ ਨੇ ਐਲਾਨ ਕੀਤਾ ਸੀ ਕਿ ਕੇਸ ਵਾਪਸ ਕਰ ਦਿੱਤੇ ਜਾਣਗੇ। ਤੀਸਰਾ, ਭਾਰਤ ਸਰਕਾਰ ਦੀਆਂ ਸਾਰੀਆਂ ਏਜੰਸੀਆਂ ਅਤੇ ਵਿਭਾਗਾਂ ਨੇ ਦੂਜੇ ਰਾਜਾਂ ਨੂੰ ਅਪੀਲ ਕੀਤੀ ਸੀ ਕਿ ਉਹ ਇਹਨਾਂ ਕੇਸਾਂ ਨੂੰ ਵਾਪਸ ਲੈਣ। ਚੌਥਾ, ਮੁਆਵਜ਼ੇ ਦੇ ਸੰਬੰਧ ਵਿੱਚ UP ਅਤੇ ਹਰਿਆਣਾ ਰਾਜ ਸਿਧਾਂਤਕ ਤੌਰ 'ਤੇ ਸਹਿਮਤ ਹੋ ਗਏ ਸਨ ਅਤੇ ਪੰਜਾਬ ਸਰਕਾਰ ਨੇ ਪਹਿਲਾਂ ਹੀ ਉਪਰੋਕਤ ਮੰਗਾਂ ਨਾਲ